ਟੈਕ ਸਟੂਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜਾਂਗੇ ਦਾ ਪ੍ਰਿੰਸੀਪਲਸ ਆਫ ਕੁਆਂਟਮ ਮਕੈਨਿਕਸ ਦਾ ਅਗਲਾ ਚੈਪਟਰ ਸਥਿਰ ਅਵਸਥਾਵਾਂ ਦੇ ਨਾਲ ਅਸੀਂ ਪਿਛਲੇ ਚੈਪਟਰ ਹੇਜ਼ਨਬਰਗ ਦੇ ਗਤੀਸ਼ ਸਮੀਕਰਨ ਵਾਲੇ ਚੈਪਟਰ ਦਾ ਜੋ ਹਿੱਸਾ ਪਿਛਲੇ ਲੈਕਚਰ ਵਿੱਚ ਰਹਿ ਗਿਆ ਸੀਗਾ ਉਸ ਨੂੰ ਪੂਰਾ ਕਰਾਂਗੇ। ਆਓ ਪਹਿਲਾਂ ਪਿਛਲਾ ਭਾਗ 5.28 ਦਾ ਬਾਕੀ ਹਿੱਸਾ ਪੂਰਾ ਕਰਦੇ ਹਾਂ। There would be a difficulty in this, of course, if the classical Hamiltonian involved a product of factors whose quantum analog do not commute, as one would not know in which order to put these factors in the quantum Hamiltonian. But this does not happen for most of the element dynamical systems whose study is important for atomic physics. ਇਸ ਦੇ ਵਿੱਚ ਇੱਕ ਬੇਸ਼ੱਕ ਸਮੱਸਿਆ ਰਹਿੰਦੀ ਹੈ ਕਿ ਜੇਕਰ ਕਲਾਸੀਕਲ ਹੈਮਿਲਟੋਨੀਅਨ ਦੇ ਵਿੱਚ ਇੱਕ ਅਜਿਹੇ ਫੈਕਟਰਾਂ ਦਾ ਜਿਹੜਾ ਪ੍ਰੋਡਕਟ ਹੈ ਸ਼ਾਮਲ ਹੋਵੇ ਜਿਨ੍ਹਾਂ ਦਾ ਜਿਹੜਾ ਕੁਆਂਟਮ ਐਨਾਲੋਗ ਕਮਿਊਟ ਨਾ ਕਰਦਾ ਹੋਵੇ, ਫਿਰ ਇਹ ਨਹੀਂ ਪਤਾ ਲੱਗਦਾ ਕਿ ਕੁਆਂਟਮ ਹੈਮਿਲਟੋਨੀਅਨ ਦੇ ਵਿੱਚ ਇਹਨਾਂ ਫੈਕਟਰਾਂ ਨੂੰ ਕਿੱਥੇ ਰੱਖਣਾ ਹੈ। ਪਰ ਅਜਿਹਾ ਆਮ ਤੌਰ ਤੇ ਐਟੋਮਿਕ ਫਿਜ਼ਿਕਸ ਦੇ ਲਈ ਮਹੱਤਵਪੂਰਨ ਜਿਹੜੀ ਸਟੱਡੀ ਹੈ ਉਹਦੇ ਵਿੱਚ ਜਿਹੜਾ ਡਾਇਨਾਮਿਕਲ ਸਿਸਟਮਾਂ ਦਾ ਬੁਨਿਆਦੀ ਡਾਇਨਾਮਿਕਲ ਸਿਸਟਮਾਂ ਦੀ ਜ਼ਿਆਦਾਤਰ ਸਟੱਡੀ ਦੇ ਲਈ ਅਜਿਹਾ ਨਹੀਂ ਹੁੰਦਾ ਹੈਗਾ ਕਿ ਉਹਨਾਂ ਦੇ ਜਿਹੜੇ ਕੁਆਂਟਮ ਐਨਾਲੋਗ ਹੈ ਉਹ ਸ਼ੂਟ ਨਾ ਕਰਦੇ ਹੋਣ, ਜ਼ਿਆਦਾਤਰ ਅਜਿਹਾ ਨਹੀਂ ਹੁੰਦਾ। In consequence, we are able also largely to use the same language for describing dynamical systems in the quantum theory as in the classical theory. For example, to talk about particles with given masses moving through given fields of force, and when given a system in classical mechanics can use a meaning to the same system in quantum mechanics. ਇਸ ਦੇ ਨਤੀਜੇ ਵਜੋਂ ਅਸੀਂ ਕੁਆਂਟਮ ਥਿਊਰੀ ਦੇ ਵਿੱਚ ਕਲਾਸੀਕਲ ਥਿਊਰੀ ਦੇ ਵਾਂਗ ਹੀ ਜਿਹੜੇ ਡਾਇਨਾਮਿਕਲ ਸਿਸਟਮ ਨੇ ਉਹਨਾਂ ਨੂੰ ਦਰਸਾਉਣ ਲਈ ਜਿਹੜੀ ਭਾਸ਼ਾ ਵਰਤੀ ਜਾਂਦੀ ਹੈ ਉਹ ਸੇਮ ਵਰਤਣ ਦੇ ਯੋਗ ਹੁੰਦੇ ਆ। ਉਦਾਹਰਨ ਦੇ ਤੌਰ ਤੇ ਜਦੋਂ ਅਸੀਂ ਅਜਿਹੇ ਕਣਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦਾ ਬਲਾਂ ਦੀ ਦਿੱਤੀਆਂ ਹੋਈਆਂ ਫੀਲਡਾਂ ਦੇ ਵਿੱਚ ਗਤੀ ਕਰਦੇ ਹੋਏ ਜਿਹੜੇ ਪੁੰਜ ਨੇ ਉਹ ਜਦੋਂ ਦਿੱਤੇ ਹੋਏ ਹੁੰਦੇ ਹਨ ਇਹ ਕਣਾਂ ਦੇ ਦੀ ਗੱਲ ਕਰਦੇ ਵਕਤ। ਐਂਡ ਵੈਨ ਗਿਵਨ ਏ ਸਿਸਟਮ ਇਨ ਕਲਾਸੀਕਲ ਮਕੈਨਿਕਸ ਕੈਨ ਯੂਜ਼ਲੀ ਗਿਵ ਏ ਮੀਨਿੰਗ ਦਾ ਸੇਮ ਸਿਸਟਮ ਇਨ ਕੁਆਂਟਮ ਮਕੈਨਿਕਸ। ਤੇ ਫਿਰ ਜਦੋਂ ਕੋਈ ਸਿਸਟਮ ਹੈ ਜਿਹੜਾ ਉਹ ਕਲਾਸੀਕਲ ਮਕੈਨਿਕਸ ਦੇ ਵਿੱਚ ਦਿੱਤਾ ਹੁੰਦਾ ਤਾਂ ਫਿਰ ਉਸਦੇ ਜਿਹੜੇ ਕੁਆਂਟਮ ਮਕੈਨਿਕਸ ਦੇ ਵਿੱਚ ਜਿਹੜਾ ਸਿਸਟਮ ਉਸਦੇ ਨਾਲ ਮਿਲਦਾ ਜੁਲਦਾ ਤਾਂ ਉਸ ਨੂੰ ਅਸੀਂ ਉਹੀ ਅਰਥ ਦੇ ਸਕਦੇ ਹਾਂ। ਇਕੁਏਸ਼ਨ dvt by dt equal to dt ਤੇ ht ਜਿਹੜੀ question bracket form ਹੈ, it holds for vt any function of the Heisenberg dynamical variable not involving the time explicitly. For example, for v any constant linear operator in Schrödinger picture, it shows that such a function v constant if it commutes with ht for or if v commutes with h। ਜਿਹੜੀ ਇਕੁਏਸ਼ਨ ਹੈ ਸਾਡੀ ਕੁਐਸਚਨ ਬ੍ਰੈਕਟ ਵਾਲੀ ਜੋ ਆਪਾਂ ਨੇ ਹੇਜ਼ਨਬਰਗ ਦੀ ਗਤੀ ਸਮੀਕਰਨ ਵਾਲੇ ਮੇਨ ਵੀਡੀਓ ਦੇ ਵਿੱਚ ਪੜ੍ਹੀ ਹੈ। ਇਹ ਹੇਜ਼ਨਬਰਗ ਡਾਇਨਾਮਿਕਲ ਵੇਰੀਏਬਲਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਟਾਈਮ ਸਪਸ਼ਟ ਤੌਰ ਤੇ ਨਹੀਂ ਸ਼ਾਮਲ ਹੁੰਦਾ ਉਹਨਾਂ ਦੇ ਕਿਸੇ ਫੰਕਸ਼ਨ vt ਲਈ ਲਾਗੂ ਰਹਿੰਦੀ ਹੈ। ਉਦਾਹਰਨ ਵਜੋਂ ਜਿਵੇਂ ਲੀਨੀਅਰ ਸ਼੍ਰੋਡਿੰਜਰ ਤਸਵੀਰ ਦੇ ਵਿੱਚ ਕੋਈ ਲੀਨੀਅਰ ਆਪਰੇਟਰ ਕੋਈ ਕਾਂਸਟੈਂਟ ਲੀਨੀਅਰ ਆਪਰੇਟਰ v ਦੇ ਲਈ ਲਾਗੂ ਰਹਿੰਦੀ ਹੈ ਤੇ ਇਹ ਦਿਖਾਉਂਦੀ ਹੈ ਕਿ such a function vt constant if it commutes
with ht for or if v commutes with h। ਤਾਂ ਇਹ ਦਿਖਾਉਂਦੀ ਹੈ ਕਿ ਜਿਹੜਾ ਕੋਈ ਫੰਕਸ਼ਨ vt ਹੈ ਜੋ ਇਹ ਕਾਂਸਟੈਂਟ ਹੁੰਦਾ ਹੈ ਜੇਕਰ ਇਹ ht ਦੇ ਨਾਲ ਕਮਿਊਟ ਕਰੇ ਤੇ ਜਾਂ ਫਿਰ ਜਿਹੜਾ v ਹੈ ਉਹ h ਦੇ ਨਾਲ ਕਨਵਰਟ ਕਰੇ ਹੈਮਲਟੋਨੀਅਨ ਨਾਲ ਕਨਵਰਟ ਕਰੇ। ਇੱਥੇ ਜਿਹੜਾ vt ਤੇ ht ਹੈ ਇਹਦੇ ਵਿੱਚ ਜਿਹੜਾ t ਹੈ ਇਹ ਸਬਸਕ੍ਰਿਪਟ ਵਿੱਚ ਲਿਖਿਆ ਜਾਣਾ ਚਾਹੀਦਾ, ਜਿਵੇਂ ਇੱਥੇ ht ਲਿਖਿਆ ਗਿਆ। ਇੱਥੇ ਆਹ ਵਾਲਾ ht ਹੈ ਜਿਹੜਾ ਇਹ h ਮਲਟੀਪਲਾਈਡ ਬਾਈ t ਨਹੀਂ ਹੈ, ਇਹ ht ਹੈ t ਟਾਈਮ ਦੇ ਉੱਤੇ ਜੋ h ਦੀ ਵੈਲਿਊ ਹੈ ਉਸ ਦੀ ਗੱਲ ਹੁੰਦੀ ਹੈ ਇੱਥੇ। ਇਸੇ ਤਰ੍ਹਾਂ vt ਹੈ ਜੋ ਇੱਥੇ ਵੀ ਜੋ vt ਹੈ ਇਸ ਤਰ੍ਹਾਂ ਦਾ vt ਹੈ ਇਹ, ਤੇ t ਟਾਈਮ ਦੇ ਉੱਤੇ ਜੋ ਲੀਨੀਅਰ ਆਪਰੇਟਰ v ਦੀ ਵੈਲਿਊ ਹੈ ਦੀ ਗੱਲ ਹੈ। we then have vt is equal to vt not is equal to v। ਤਾਂ ਫਿਰ ਸਾਡੇ ਕੋਲ ਹੁੰਦਾ ਹੈ vt is equal to vt not is equal to v। ਤਾਂ ਸਾਡੇ ਕੋਲ ਜਿਹੜੇ ਸਾਰੇ ਲੀਨੀਅਰ ਆਪਰੇਟਰ ਨੇ ਇਹ t ਟਾਈਮ ਦੇ ਉੱਤੇ ਜਾਂ ਸ਼ੁਰੂਆਤੀ ਟਾਈਮ ਦੇ ਉੱਤੇ ਜਾਂ ਫਿਰ ਜੋ ਲੀਨੀਅਰ ਆਪਰੇਟਰ ਕਾਂਸਟੈਂਟ v ਹੈ ਤਿੰਨੇ ਬਰਾਬਰ ਹੋ ਜਾਂਦੇ। ਐਂਡ we call vt or v a constant of the motion। ਤੇ ਅਸੀਂ ਜਾਂ v ਨੂੰ ਫਿਰ ਗਤੀ ਦਾ ਇੱਕ ਸਥਿਰਾਂਕ ਕਹਿੰਦੇ ਆ। It is necessary that we shall commute with h at all times, which is usually possible only if h is ਤਾਂ ਫਿਰ ਇਹ ਜ਼ਰੂਰੀ ਹੋ ਜਾਂਦਾ ਕਿ ਜਿਹੜਾ v ਹੈ ਇਹ h ਦੇ ਨਾਲ ਹਮੇਸ਼ਾ ਹੀ ਕਮਿਊਟ ਕਰਦਾ ਹੋਵੇ, ਖੱਬੇ ਸੱਜੇ ਪਾਸੇ ਜਿਵੇਂ ਮਰਜ਼ੀ ਪਾਸੇ ਕਰਕੇ ਇਸ ਨੂੰ ਗੁਣਾ ਕੀਤੀ ਜਾ ਸਕਦੀ ਹੋਵੇ। ਤੇ ਇਹ ਆਮ ਤੌਰ ਤੇ ਤਾਂ ਹੀ ਸੰਭਵ ਹੁੰਦਾ ਜੇਕਰ h ਵੀ ਕਾਂਸਟੈਂਟ ਹੋਵੇ, Hamiltonian भी constant होवे। In this case, we can substitute h for v in by dt is equal to vtht and deduce that h is constant, showing that h itself is a constant of the motion। ਤਾਂ ਇਸ ਮਾਮਲੇ ਦੇ ਵਿੱਚ ਫਿਰ ਅਸੀਂ v ਦੀ ਜਗ੍ਹਾ h ਨੂੰ ਲਿਖ ਸਕਦੇ ਹਾਂ, ਸਬਸਟੀਟਿਊਟ ਕਰ ਸਕਦੇ ਹਾਂ ਇਸ ਇਕੁਏਸ਼ਨ ਦੇ ਵਿੱਚ dv by dt ਵਾਲੀ ਚ। ਤੇ ਅਸੀਂ ਇਹ ਨਤੀਜਾ ਕੱਢ ਸਕਦੇ ਹਾਂ ਕਿ ਜਿਹੜਾ ht ਹੈ ਇੱਥੇ ਇਹ ਕਾਂਸਟੈਂਟ ਹੁੰਦਾ, ਜੋ ਕਿ ਇਹ ਦਿਖਾਉਂਦਾ ਹੈ ਕਿ h ਆਪਣੇ ਆਪ ਦੇ ਵਿੱਚ ਫਿਰ ਇੱਕ ਗਤੀ ਦਾ ਕਾਂਸਟੈਂਟ ਹੁੰਦਾ। Thus, if the Hamiltonian is constant in the Schrodinger picture, it is also constant in the Heisenberg picture। ਤਾਂ ਫਿਰ ਇਸ ਤਰ੍ਹਾਂ ਨਾਲ ਜਿਹੜਾ ਹੈਮਲਟੋਨੀਅਨ ਹੈ ਜੇਕਰ ਸ਼੍ਰੋਡਿੰਜਰ ਪਿਕਚਰ ਦੇ ਵਿੱਚ ਕਾਂਸਟੈਂਟ ਹੋਵੇ ਤਾਂ ਫਿਰ ਉਹ ਹੇਜ਼ਨਬਰਗ ਦੀ ਪਿਕਚਰ ਦੇ ਵਿੱਚ ਵੀ ਕਾਂਸਟੈਂਟ ਹੁੰਦਾ। For an isolated system, a system not acted by any or not acted on by any external forces, there are always certain constants of the motion। ਤਾਂ ਫਿਰ ਕਿਸੇ ਆਈਸੋਲੇਟ ਸਿਸਟਮ ਲਈ, ਬੰਦ ਸਿਸਟਮ ਦੇ ਲਈ ਇੱਕ ਸਿਸਟਮ ਜਿਸ ਦੇ ਉੱਤੇ ਕੋਈ ਵੀ ਬਾਹਰੀ ਫੋਰਸ ਨਾ ਲੱਗ ਰਿਹਾ ਹੋਵੇ, ਐਕਟ ਨਾ ਕਰ ਰਿਹਾ ਹੋਵੇ, ਉਹ ਹਮੇਸ਼ਾ ਹੀ ਗਤੀ ਦੇ ਕੁਝ ਉਸਦੇ ਲਈ ਕਾਂਸਟੈਂਟ, ਕੁਝ ਨਿਸ਼ਚਿਤ ਕਾਂਸਟੈਂਟ ਹਮੇਸ਼ਾ ਹੀ ਹੁੰਦੇ ਹਨ। One of these is the total energy or Hamiltonian। ਇਹਨਾਂ ਵਿੱਚੋਂ ਇੱਕ ਸਿਸਟਮ ਦੀ ਕੁੱਲ એનર્ਜੀ ਜਾਂ ਹੈਮਲਟੋਨੀਅਨ ਇਹ ਜਿਹੀ ਚੀਜ਼ ਹੀ ਹੁੰਦੀ ਹੈ ਜੋ ਗਤੀ ਦਾ ਗਤੀ ਦੌਰਾਨ ਉਸਦੀ ਜਿਹੜੀ ਵੈਲਿਊ ਹੈ ਚੇਂਜ ਨਹੀਂ ਹੁੰਦੀ। Others are provided by the displacement theory of chapter 25। ਤੇ ਜਿਹੜੇ ਬਾਕੀ ਦੇ ਕਾਂਸਟੈਂਟ ਨੇ ਉਹ 25ਵੇਂ ਚੈਪਟਰ ਦੀ ਡਿਸਪਲੇਸਮੈਂਟ ਥਿਊਰੀ ਦੇ ਰਾਹੀਂ ਮੁਹੱਈਆ ਕਰਵਾਏ ਜਾਂਦੇ ਹਨ। It is evident physically that the total energy must remain unchanged if all the dynamical variables are displaced in a certain way। So equation vd is equal to dvd naught of chapter 25 must hold with vd is equal to vh। ਤਾਂ ਫਿਰ ਇਹ ਸਪਸ਼ਟ ਹੁੰਦਾ ਹੈ ਭੌਤਿਕੀ ਤੌਰ ਦੇ ਉੱਤੇ ਕਿ ਜਿਹੜੀ ਕੁੱਲ એનર્ਜੀ ਹੈ ਇਹ ਜ਼ਰੂਰ ਹੀ ਤਬਦੀਲ ਨਹੀਂ ਹੋਣੀ ਚਾਹੀਦੀ, ਤੇ ਸਥਿਰ ਰਹਿਣੀ ਚਾਹੀਦੀ ਹੈ ਜੇਕਰ ਸਾਰੇ ਡਾਇਨਾਮਿਕਲ ਵੇਰੀਏਬਲ ਨੇ, ਜਿਹੜੇ ਗਤੀਸ਼ੀਲ ਵੇਰੀਏਬਲ ਨੇ, ਇਹ ਇੱਕ ਨਿਸ਼ਚਿਤ ਤਰੀਕੇ ਦੇ ਨਾਲ ਡਿਸਪਲੇਸ ਕੀਤੇ ਜਾਣ, ਨਿਸ਼ਚਿਤ ਤਰੀਕੇ ਨਾਲ ਇਹਨਾਂ ਦੀ ਜਗ੍ਹਾ ਨੂੰ ਤਬਦੀਲ ਕੀਤਾ ਜਾਵੇ ਜੇਕਰ, ਤਾਂ ਫਿਰ ਜਿਹੜੀ એનર્ਜੀ ਹੈ, ਟੋਟਲ એનર્ਜੀ ਮਸਟ ਰਿਮੇਨ ਅਨਚੇਂਜਡ, ਤੇ ਉਵੇਂ ਹੀ ਰਹਿਣੀ ਚਾਹੀਦੀ ਹੈ। ਤੇ ਜਿਹੜੀ ਇਕੁਏਸ਼ਨ ਹੈ vd is equal to dvd ਇਨਵਰਸ ਵਾਲੀ ਅਸੀਂ ਚੈਪਟਰ 25 ਵਿੱਚ ਪੜ੍ਹੀ ਹੈ, ਤੇ ਇਹ ਜ਼ਰੂਰ ਹੀ ਉਹ vd is equal to e is equal to h ਵਾਲੇ ਮਾਮਲੇ ਦੇ ਲਈ ਇਹ ਇਕੁਏਸ਼ਨ ਕੰਮ ਕਰਦੀ ਰਹਿਣੀ ਚਾਹੀਦੀ ਹੈ।
Thus D commutes with H and is a constant of the motion। ਤਾਂ ਇਸ ਤਰੀਕੇ ਨਾਲ ਜਿਹੜਾ D ਹੈ ਇਹ H ਦੇ ਨਾਲ ਕਮਿਊਟ ਕਰਦਾ ਤੇ ਫਿਰ ਇਹ ਇਸ ਗਤੀ ਦਾ ਇੱਕ ਕਾਂਸਟੈਂਟ ਹੁੰਦਾ। D ਇੱਕ ਡਿਸਪਲੇਸਮੈਂਟ ਵੈਕਟਰ ਡਿਸਪਲੇਸਮੈਂਟ ਆਪਰੇਟਰ ਨੂੰ ਕਹਿੰਦੇ ਅਸੀਂ। H ਇੱਕ ਹੈਮਿਲਟੋਨੀਅਨ ਹੈ ਤੇ ਇੱਥੇ ਅਸੀਂ ਇਸ ਮਾਮਲੇ 'ਚ ਇਹ ਦੋਨੋਂ ਬਰਾਬਰ ਹੁੰਦੇ ਆ। Passing to the case of an infinitesimal displacement, we see that the displacement operator dx, dy, and dz are constants of the motion, and from px is equal to iota h bar dx of chapter 25, the total momentum is a constant of the motion। ਤਾਂ ਫਿਰ ਅਸੀਂ ਇਸ ਮਾਮਲੇ ਨੂੰ ਜੇਕਰ ਬਹੁਤ ਸੂਖਮ ਡਿਸਪਲੇਸਮੈਂਟ ਦੇ ਮਾਮਲੇ ਵੱਲ ਲਿਜਾਈਏ ਤਾਂ ਅਸੀਂ ਦੇਖਾਂਗੇ ਕਿ ਜਿਹੜੇ ਡਿਸਪਲੇਸਮੈਂਟ ਆਪਰੇਟਰ ਨੇ x ਦਿਸ਼ਾ ਵਿੱਚ dx, y ਦਿਸ਼ਾ ਵਿੱਚ dy ਤੇ z ਦਿਸ਼ਾ ਦੇ ਵਿੱਚ dz, ਇਹ ਗਤੀ ਦੇ ਕਾਂਸਟੈਂਟ ਹੁੰਦੇ ਹਨ। ਤੇ ਇਸ ਤਰ੍ਹਾਂ ਨਾਲ ਜਿਹੜੀ ਇਹ ਇਕੁਏਸ਼ਨ ਹੈ px iota h bar dx ਚੈਪਟਰ 25 ਦੇ ਵਿੱਚ ਅਸੀਂ ਜੋ ਪੜ੍ਹੀ ਹੈ, ਤੇ ਮੋਮੈਂਟਮ ਦਾ ਜਿਹੜਾ x ਕੰਪੋਨੈਂਟ ਹੈ, ਮੋਮੈਂਟਮ ਦਾ x ਦਿਸ਼ਾ ਵਾਲਾ ਜੋ ਕੰਪੋਨੈਂਟ ਹੈ ਉਹ x ਦਿਸ਼ਾ ਵਾਲੇ ਪੋਜੀਸ਼ਨ ਦੇ ਕੰਪੋਨੈਂਟ ਦੇ ਨਾਲ ਆਇਓਟਾ ਤੇ ਪਲੈਂਕ ਪਲੈਂਕ ਕਾਂਸਟੈਂਟ ਅਪਲਾਈ ਕਰਕੇ ਜੋ ਬਣਦਾ ਯਾਨੀ ਕਿ ਜੋ ਟੋਟਲ ਮੋਮੈਂਟਮ ਹੈ ਉਹ ਵੀ ਦੇ ਵਿੱਚ ਗਤੀ ਦਾ ਇੱਕ ਕਾਂਸਟੈਂਟ ਹੁੰਦਾ। Again, the total energy must remain unchanged। All the dynamical variables are subjected to a certain rotation। ਤਾਂ ਇਸ ਤਰ੍ਹਾਂ ਨਾਲ ਫੇਰ ਤੋਂ ਜੇਕਰ ਜਿਹੜੀ ਟੋਟਲ એનર્ਜੀ ਹੈ ਇਹ ਜ਼ਰੂਰ ਸਥਿਰ ਰਹਿਣੀ ਚਾਹੀਦੀ ਹੈ। ਜੇਕਰ ਜਿਹੜੇ ਡਾਇਨਾਮਿਕਲ ਵੇਰੀਏਬਲ ਨੇ, ਗਤੀਸ਼ੀਲ ਅਸਥਿਰਾਂਕ ਨੇ, ਇਹ ਕਿਸੇ ਨਿਸ਼ਚਿਤ ਇਹਨਾਂ ਨੂੰ ਨਿਸ਼ਚਿਤ ਦਿਸ਼ਾ ਵਿੱਚ ਘੁਮਾਇਆ ਜਾਂਦਾ, ਇੱਕ ਸਰਟਨ ਰੋਟੇਸ਼ਨ ਦਿੱਤੀ ਜਾਂਦੀ ਹੈ। ਤਾਂ ਰੋਟੇਸ਼ਨ ਦੇ ਦੇਣ ਦੇ ਨਾਲ ਵੀ ਜਿਹੜੀ ਕੁੱਲ એનર્ਜੀ ਹੈ ਇਹ ਸੇਮ ਰਹਿਣੀ ਚਾਹੀਦੀ ਹੈ ਡਾਇਨਾਮਿਕਲ ਵੇਰੀਏਬਲਾਂ ਦੀ। ਜੇਕਰ ਕੋਈ ਦੇ ਵਿੱਚ ਘੁੰਮਣ ਵਾਲੀ ਗਤੀ ਕਰਵਾਈ ਜਾਵੇ। This leads, as will be shown in chapter 35, to the result that the total angular momentum is a constant of the motion। ਤਾਂ ਫਿਰ ਇਹ ਇਸ ਗੱਲ ਵੱਲ ਜਾਂਦਾ ਹੈ ਕਿ ਜੋ ਅਸੀਂ ਅੱਗੇ 35ਵੇਂ ਚੈਪਟਰ ਦੇ ਵਿੱਚ ਪੜਾਂਗੇ, ਉਹਦੇ ਵਿੱਚ ਸਾਬਤ ਕਰਾਂਗੇ ਕਿ ਇਹ ਨਤੀਜਾ ਇਹ ਇਸ ਨਤੀਜੇ ਵੱਲ ਜਾਏਗਾ, ਇਹ ਜਿਹੜਾ ਗਤੀ ਦੇ ਮੋਸ਼ਨ ਵਾਲਾ ਜੋ ਮਾਮਲਾ ਹੈ ਕਿ ਕੁੱਲ ਐਂਗੂਲਰ ਮੋਮੈਂਟਮ ਹੈ ਜਿਹੜਾ ਉਹ ਵੀ ਇੱਕ ਗਤੀ ਦਾ ਕਾਂਸਟੈਂਟ ਹੁੰਦਾ। ਐਂਗੂਲਰ ਮੋਮੈਂਟਮ ਬਾਰੇ ਅਸੀਂ 35ਵੇਂ ਚੈਪਟਰ ਵਿੱਚ ਪੜ੍ਹਾਂਗੇ। The laws of conservation of energy, momentum and angular momentum hold for an isolated system in the Heisenberg picture in quantum mechanics as they hold in classical mechanics। ਤਾਂ ਫਿਰ ਜਿਹੜੇ એનર્ਜੀ ਮੋਮੈਂਟਮ ਦੇ ਐਂਗੂਲਰ ਮੋਮੈਂਟਮ ਦੇ ਸੁਰੱਖਿਆ ਦੇ ਨਿਯਮ ਨੇ ਜੋ ਇਹ ਕਿਸੇ ਬੰਦ ਸਿਸਟਮ ਦੇ ਵਿੱਚ ਹਾਈਜ਼ਨਬਰਗ ਪਿਕਚਰ ਦੇ ਵਿੱਚ ਕੁਆਂਟਮ ਮਕੈਨਿਕਸ ਦੇ ਵਿੱਚ ਲਾਗੂ ਰਹਿੰਦੇ ਨੇ, ਤੇ ਜਿਵੇਂ ਇਹ ਕਲਾਸੀਕਲ ਮਕੈਨਿਕਸ ਦੇ ਵਿੱਚ ਲਾਗੂ ਹੁੰਦੇ, ਉਸੇ ਤਰ੍ਹਾਂ ਕੁਆਂਟਮ ਮਕੈਨਿਕਸ ਦੇ ਵਿੱਚ ਹਾਈਜ਼ਨਬਰਗ ਤਸਵੀਰ ਦੇ ਵਿੱਚ ਵੀ ਇਹ ਉਵੇਂ ਹੀ ਸੁਰੱਖਿਆ ਦੇ ਨਿਯਮ ਕੰਮ ਕਰਦੇ ਆ। Two forms for the equations of motion of quantum have now been given। Of course, the Schrodinger form is the more useful one for practical problems as it provides the simpler equations। ਕੁਆਂਟਮ ਮਕੈਨਿਕਸ ਦੀ ਗਤੀ ਦੀਆਂ ਇਕੁਏਸ਼ਨਾਂ ਦੇ ਲਈ ਦੋ ਕਿਸਮਾਂ ਦਿੱਤੀਆਂ ਗਈਆਂ ਹਨ ਹੁਣ। ਬੇਸ਼ੱਕ ਜਿਹੜੀ ਸ਼੍ਰੋਡਿੰਜਰ ਕਿਸਮ ਹੈ ਗਤੀ ਦੀ ਉਹ ਜ਼ਿਆਦਾ ਲਾਭਕਾਰੀ ਹੁੰਦੀ ਹੈ ਪ੍ਰੈਕਟੀਕਲ ਪ੍ਰੋਬਲਮਸ ਲਈ, ਜਿਹੜੇ ਅਮਲੀ ਅਭਿਆਸ ਨੇ ਉਹਨਾਂ ਦੇ ਲਈ, ਤੇ ਕਿਉਂਕਿ ਇਹ ਬਹੁਤ ਸਰਲ ਇਕੁਏਸ਼ਨਾਂ ਮੁਹੱਈਆ ਕਰਵਾਉਂਦੀ ਹੈ। The unknowns in Schrodinger's wave equation are the numbers which form the representative of a ket vector, while Heisenberg's equation of motion for a dynamical variable, if expressed in terms of representation, would involve as unknown the numbers forming the representative of the dynamical variable।
ਸ਼੍ਰੋਡਿੰਜਰ ਦੀ ਵੇਵ ਇਕੁਏਸ਼ਨ ਦੇ ਵਿੱਚ ਜਿਹੜੇ ਅਗਿਆਤ ਹੁੰਦੇ ਨੇ, ਅਨਨੋਨ ਹੁੰਦੇ ਨੇ, ਜਿਨ੍ਹਾਂ ਬਾਰੇ ਨਹੀਂ ਪਤਾ ਹੁੰਦਾ, ਜਿਨ੍ਹਾਂ ਵੇਰੀਏਬਲਸ ਬਾਰੇ, ਤਾਂ ਇਹ ਉਹ ਨੰਬਰ ਹੁੰਦੇ ਹਨ ਜੋ ਕਿ ਇੱਕ ਕੈਟ ਵੈਕਟਰ ਦਾ ਰਿਪਰੈਜ਼ੈਂਟੇਟਿਵ ਦੇ ਕੈਟ ਵੈਕਟਰ ਦਾ ਇੱਕ ਰਿਪਰੈਜ਼ੈਂਟੇਟਿਵ ਰਚਦੇ ਆ, ਜਦੋਂ ਕਿ ਹੇਜ਼ਨਬਰਗ ਦੀ ਇਕੁਏਸ਼ਨ ਆਫ ਮੋਸ਼ਨ ਦੇ ਵਿੱਚ ਇਹ ਡਾਇਨਾਮਿਕਲ ਵੇਰੀਏਬਲ ਹੁੰਦੇ ਹਨ। ਜੇਕਰ ਇਹਨਾਂ ਨੂੰ ਇੱਕ ਰਿਪਰੈਜ਼ੈਂਟੇਸ਼ਨ ਦੇ ਟਰਮਾਂ ਦੇ ਵਿੱਚ ਦਰਸਾਇਆ ਜਾਂਦਾ ਹੋਵੇ, ਤਾਂ would involve as unknowns the number forming the representative of the dynamical variable। ਤਾਂ ਫਿਰ ਇਹਨਾਂ ਦੇ ਵਿੱਚ ਉਹ ਅਗਿਆਤ ਨੰਬਰ ਸ਼ਾਮਲ ਹੋਣਗੇ ਜੋ ਕਿ ਡਾਇਨਾਮਿਕਲ ਵੇਰੀਏਬਲਾਂ ਦੇ ਰਿਪਰੈਜ਼ੈਂਟੇਟਿਵਸ ਨੂੰ ਰਚ ਰਹੇ ਹੁੰਦੇ ਆ। The latter are far more numerous and therefore more difficult to evaluate than the Schrodinger unknowns। ਤਾਂ ਜਿਹੜੇ ਹੇਜ਼ਨਬਰਗ ਤਸਵੀਰ ਵਾਲੇ ਅਨਨੋਨਸ ਨੇ ਉਹ ਜ਼ਿਆਦਾ ਗਿਣਤੀ ਦੇ ਹੁੰਦੇ ਆ, ਤੇ ਇਹਨਾਂ ਨੂੰ ਇਹਨਾਂ ਦਾ ਹਿਸਾਬ ਕਿਤਾਬ ਲਗਾਉਣਾ ਵੀ ਕਾਫੀ ਕਠਿਨ ਹੁੰਦਾ। ਸ਼੍ਰੋਡਿੰਜਰ ਅਨਨੋਨਸ ਨਾਲੋਂ ਇਹਨਾਂ ਦਾ ਜਿਹੜਾ ਹਿਸਾਬ ਕਿਤਾਬ ਹੈ ਇਹ ਜ਼ਿਆਦਾ ਮੁਸ਼ਕਲ ਤਰੀਕੇ ਨਾਲ ਕੱਢਿਆ ਜਾਂਦਾ। Heisenberg's form for the equations of motion is of value, providing an immediate analogy with classical mechanics and enabling one to see how various features of classical theory, such as conservation laws referred to above, are translated into quantum theory। ਤਾਂ ਜਿਹੜੀ ਗਤੀ ਦੀਆਂ ਇਕੁਏਸ਼ਨਾਂ ਦੇ ਲਈ ਸ਼੍ਰੋਡਿੰਜਰ ਦੀ ਕਿਸਮ ਹੈ ਜੋ ਇਹ ਕਲਾਸੀਕਲ ਮਕੈਨਿਕਸ ਦੇ ਨਾਲ ਇੱਕ ਤੁਰੰਤ ਹੀ ਸਾਨੂੰ ਸਮਾਨਤਾ ਮੁਹੱਈਆ ਕਰਵਾਉਂਦੀ ਹੈ, ਤੇ ਇਸ ਲਈ ਇਸ ਦੀ ਇੱਕ ਕਦਰ ਹੁੰਦੀ ਹੈ। and enabling one to see how various features of classical theory, ਤੇ ਸਾਨੂੰ ਇਹ ਦੇਖਣ ਦੇ ਯੋਗ ਬਣਾਉਂਦੀ ਹੈ ਜਿਹੜੀ ਹੇਜ਼ਨਬਰਗ ਦੀ ਕਿਸਮ ਹੈ ਇਕੁਏਸ਼ਨ ਦੀ, ਕਿ ਇਹ how various features of classical theory, ਕਿ ਕਲਾਸੀਕਲ ਥਿਊਰੀ ਦੇ ਜਿਹੜੇ ਬਹੁਤ ਸਾਰੇ ਲੱਛਣ ਹੁੰਦੇ ਹਨ, ਜਿਵੇਂ ਕਿ ਕੰਜ਼ਰਵੇਸ਼ਨ ਲਾਜ਼ ਨੇ, ਸੁਰੱਖਿਆ ਦੇ ਨਿਯਮ ਨੇ, એનર્ਜੀ ਜੋ ਵੀ ਸਾਰੇ ਐਂਗੂਲਰ ਮੋਮੈਂਟਮ ਸੁਰੱਖਿਆ ਜੋ ਉੱਪਰ ਦੱਸੇ ਹਨ, ਤਾਂ ਇਹ ਕੁਆਂਟਮ ਥਿਊਰੀ ਦੇ ਵਿੱਚ ਟਰਾਂਸਲੇਟ ਕਿਵੇਂ ਕਰਨੇ ਨੇ, ਤਬਦੀਲ ਕਿਵੇਂ ਕਰਨੇ ਨੇ, ਇਹ ਸਾਨੂੰ ਜਿਹੜਾ ਹੇਜ਼ਨਬਰਗ ਦੀ ਕਿਸਮ ਹੈ ਉਹ ਸਾਨੂੰ ਇਹ ਮੁਹੱਈਆ ਕਰਵਾਉਂਦੀ ਹੈ। ਇਸ ਤੋਂ ਬਾਅਦ ਅਗਲਾ ਚੈਪਟਰ ਆਪਾਂ ਪੜ੍ਹਦੇ ਹਾਂ ਅੱਜ, ਸਥਿਰ ਅਵਸਥਾ, ਸਟੇਸ਼ਨਰੀ ਸਟੇਟਸ। We shall here deal with a dynamical system whose energy is constant। ਤਾਂ ਅਸੀਂ ਇੱਥੇ ਜਿਹੇ ਡਾਇਨਾਮਿਕਲ ਸਿਸਟਮ ਦੇ ਨਾਲ ਵਾਸਤਾ ਰੱਖਾਂਗੇ ਹੁਣ, ਜਿਸ ਦੀ ਜਿਹੜੀ એનર્ਜੀ ਹੈ ਉਹ ਕਾਂਸਟੈਂਟ ਹੁੰਦੀ। Certain especially simple relations hold for this case। ਤਾਂ ਕੁਝ ਖਾਸ ਤੌਰ ਤੇ ਜਿਹੜੀਆਂ ਸਰਲ ਰਿਲੇਸ਼ਨ ਨੇ, ਸਰਲ ਸੰਬੰਧ ਨੇ, ਉਹ ਇਸ ਕੇਸ ਦੇ ਵਿੱਚ ਲਾਗੂ ਹੁੰਦੇ ਹਨ। ਇਹ ਪਹਿਲਾਂ ਆਪਾਂ ਇਕੁਏਸ਼ਨ ਲੈਂਦੇ ਹਾਂ, ਇਹ dt by dt is equal to ht ਕੈਨ ਵੀ ਇੰਟੀਗ੍ਰੇਟ ਕੀਤਾ ਜਾ ਸਕਦਾ ਇਸ ਇਕੁਏਸ਼ਨ ਨੂੰ, ਤੇ ਇਹ ਦੇਗੀ ਸਾਨੂੰ t is equal to t raised to power minus iota h t t0 by h bar with the help of the initial condition that t is equal to 1 or t is equal to t। ਅਗਰ ਇਸ ਦੇ ਵਿੱਚ ਅਸੀਂ ਕੈਪੀਟਲ ਟੀ ਹੈ ਇਸ ਨੂੰ 1 ਭਰੀਏ ਤੇ t is equal to t naught ਲੈਂਦੇ ਆ, ਤਾਂ ਫਿਰ ਇੱਥੇ ਇਹ ਵੈਲਿਊ 0 ਹੋ ਜਾਂਦੀ ਹੈ, t minus t naught, ਤੇ ਇੱਥੇ e raised to power ਸਾਰਾ ਹੀ 0 ਹੋ ਜਾਂਦਾ, ਤੇ e raised to power 0 1 ਨਹੀਂ ਹੁੰਦਾ, ਤੇ any value to power 0 is equal to 1। ਤੇ ਇੱਥੇ ਇਹ ਜਿਹੜੀ ਸ਼ੁਰੂਆਤੀ ਕੰਡੀਸ਼ਨ ਸਾਨੂੰ ਇੱਥੇ ਇਹ ਮਿਲ ਜਾਂਦੀ ਹੈ ਕਿ ਜਿਸ ਵੇਲੇ ਟਾਈਮ ਸ਼ੁਰੂਆਤੀ ਟਾਈਮ ਦੇ ਬਰਾਬਰ ਹੁੰਦਾ, ਇਹੋ ਜਿਹੀ ਕੋਈ ਸਮਾਂ ਨਹੀਂ ਬੀਤਿਆ ਹੁੰਦਾ, ਕੋਈ ਵੀ ਟੀ ਨੌਟ ਦੇ ਉੱਤੇ ਜੋ ਅਵਸਥਾ ਹੈ, ਜੋ ਵੀ ਸਾਡੀ ਇਕੁਏਸ਼ਨ ਦੀ ਵੈਲਿਊ ਹੈ, ਉਹ ਟੀ ਨੌਟ ਦੇ ਉੱਤੇ ਜਦੋਂ ਅਜੇ ਟੀ ਨੌਟ ਹੀ ਸਮਾਂ ਹੁੰਦਾ, ਟੀ ਨੌਟ ਦੇ ਉੱਤੇ
t is equal to t0 ਹੁੰਦਾ ਤੇ ਇਹ ਵੈਲਿਊ t ਟੋਟਲ ਜਿਹੜਾ ਇਹ t ਇੱਥੇ ਜੋ ਟਾਈਮ ਵਾਲਾ ਆਪਰੇਟਰ ਹੈ ਇਹ 1 ਹੀ ਹੁੰਦਾ ਉਸ ਵੇਲੇ। ਤਾਂ ਇੱਥੇ ਇਕੁਏਸ਼ਨ dt ਬਾਈ dt ਵੀ 1 ਹੀ ਹੋਏਗੀ ਕਿਉਂਕਿ t ਉਸ ਵੇਲੇ 1 ਹੋਏਗਾ ਤਾਂ ਇਕੁਏਸ਼ਨ ਕਾਂਸਟੈਂਟ ਦੀ dt is equal to 0 ਹੀ ਹੋਏਗੀ। ਤਾਂ ਇਹ ਸਾਰੀ ਵੈਲਿਊ 0 ਹੁੰਦੀ ਹੈ ਉਸ ਵੇਲੇ। This result substituted in dt is equal to t what gives ਇਸ ਇਕੁਏਸ਼ਨ ਨੂੰ ਅਸੀਂ ਅਗਰ ਇਸ ਇਕੁਏਸ਼ਨ ਦੇ pt is equal to tpt ਨੋਟ ਕੱਟ ਦੇ ਵਿੱਚ ਅਸੀਂ ਫਿਲ ਕਰਦੇ ਹਾਂ ਤਾਂ ਸਾਨੂੰ ਇਹੀ ਇਕੁਏਸ਼ਨ ਅਗਰ ਅਸੀਂ ਇੱਥੇ ਭਰਦੇ ਹਾਂ ਤਾਂ t ਦੀ ਜਗ੍ਹਾ ਅਸੀਂ ਇਹ ਪੀਲੇ ਰੰਗ ਵਾਲਾ ਜੋ ਇਕੁਏਸ਼ਨ ਹੈ ਐਪਲੀਕੇਸ਼ਨ ਕਰਕੇ ਜੋ ਮਿਲਦੀ ਹੈ ਸਾਨੂੰ ਉਹ ਅਸੀਂ ਇੱਥੇ ਭਰ ਦਿੰਦੇ ਹਾਂ pt is equal to e raised to power minus iota h t plus t naught by h bar ਤੇ pt naught cut which is the integral of Schrodinger's equation of motion iota h bar dpt by dt is equal to ht operating on pt cut। ਤਾਂ ਇਹ ਸ਼੍ਰੋਡਿੰਜਰ ਦੀ ਇਕੁਏਸ਼ਨ ਆਫ ਮੋਸ਼ਨ ਹੈ ਜੋ ਅਸੀਂ ਪਹਿਲਾਂ ਪੜ੍ਹੀ ਹੈ ਸ਼੍ਰੋਡਿੰਜਰ ਦੀ ਇਕੁਏਸ਼ਨ ਵਾਲੇ ਚੈਪਟਰ ਦੇ ਵਿੱਚ। ਤਾਂ ਇਹ ਇਸ ਦਾ ਇੰਟੀਗਰਲ ਹੁੰਦਾ ਜੋ ਇਹ ਵਾਲੀ ਇਕੁਏਸ਼ਨ ਹੈ ਤੇ ਪੀਟੀ ਇਸ ਆਪਰੇਟਰ ਦੇ ਆਪਰੇਟ ਕਰਨ ਨਾਲ ਸਾਨੂੰ ਪੀਟੀ ਨੋਟ ਤੋਂ ਮਿਲਦੀ ਹੈ ਤੇ ਟੀ 0 ਟਾਈਮ ਦੇ ਉੱਤੇ ਜੋ ਕੈਟ ਵੈਕਟਰ ਦੀ ਅਵਸਥਾ ਹੈ ਉਹ ਪੀਟੀ ਟੀ ਟਾਈਮ ਦੇ ਉੱਤੇ ਜੋ ਕੈਟ ਵੈਕਟਰ ਦੀ ਅਵਸਥਾ ਹੈ ਉਹ ਸਾਨੂੰ ਮਿਲ ਜਾਂਦੀ ਹੈ ਜਦੋਂ ਉਸਨੂੰ ਇਸ ਆਪਰੇਟਰ ਦੇ ਨਾਲ ਮਲਟੀਪਲਾਈ ਕਰਦੇ ਹਾਂ। ਇਸ ਆਪਰੇਟਰ ਦੇ ਨਾਲ ਅਸੀਂ ਦੇ ਉੱਤੇ ਆਪਰੇਟ ਕਰਦੇ ਹਾਂ and substitute t is equal to a to power minus iota h bar t minus not by h bar into vt is equal to t inverse vt it gives ਤਾਂ ਫਿਰ ਅਸੀਂ ਇੱਥੇ ਜਿਹੜਾ ਇਕੁਏਸ਼ਨ ਹੈ ਜੋ ਸਾਡੀ ਵਾਲੀ ਇਸ ਨੂੰ ਜਦੋਂ ਅਸੀਂ ਇਸ vt is equal to t naught ਜੋ v ਦੀ ਟ੍ਰਾਂਸਫਰਮੇਸ਼ਨ ਵਾਲੀ ਇਕੁਏਸ਼ਨ ਪਹਿਲਾਂ ਪੜ੍ਹੀ ਹੈ ਕਿ ਇੱਥੇ t ਇਨਵਰਸ ਐਂਡ t ਦੇ ਵਿੱਚ ਇਸ ਨੂੰ ਸੈਂਡਵਿਚ ਕਰਕੇ ਅਸੀਂ ਲਿਖ ਸਕਦੇ ਹਾਂ ਕਿ vt ਹੈ ਜੋ ਸਾਨੂੰ v ਤੋਂ ਇਸ ਤਰੀਕੇ ਨਾਲ ਮਿਲਦੀ ਹੈ। ਇਸ ਦੇ ਵਿੱਚ ਅਸੀਂ t ਨੂੰ ਪੁੱਟ ਕਰਦੇ ਹਾਂ t ਦੀ ਇਸ ਵੈਲਿਊ ਨੂੰ ਫਾਰਮ ਵਾਲੀ ਵੈਲਿਊ ਨੂੰ ਤਾਂ ਇਹ ਸਾਨੂੰ ਇਹ ਮਿਲ ਦਿੰਦੀ ਹੈ ਇੱਥੇ ਇੱਥੇ ਟੀ ਇਨਵਰਸ ਦੀ ਜਗ੍ਹਾ ਇਸ ਦਾ ਇਨਵਰਸ ਲਿਖਾਂਗੇ ਜੋ ਕਿ ਇਸ ਦਾ ਸਿਰਫ ਸਾਈਨ ਚੇਂਜ ਹੋ ਕੇ ਬਣ ਜਾਏਗਾ ਸਾਈਨ ਇੱਥੇ ਪਲੱਸ ਆ ਜਾਏਗਾ ਬਾਕੀ ਇੱਥੇ ਵਿਚਾਲੇ ਵੀ ਐਜ਼ ਇਟ ਇਜ਼ ਲਿਖਿਆ ਰਹਿ ਜਾਏਗਾ ਤੇ ਇਧਰ ਟੀ ਹੈ ਜੋ ਇਸ ਦੀ ਜਗ੍ਹਾ ਇਹ ਮਾਈਨਸ ਵਾਲਾ ਐਕਸਪੋਨੈਂਸ਼ੀਅਲ ਫਾਰਮ ਹੈ ਜੋ ਇਹ ਇੱਥੇ ਲਿਖ ਦਾਂਗੇ ਤਾਂ vt is equal to ਇਹ ਕਾਫੀ ਲੰਬੀ ਚੌੜੀ ਇਹ ਦੇਖਣ ਨੂੰ ਲੱਗਦੀ ਹੈ ਪਰ ਇਸੇ ਦਾ ਕੰਜੂਗੇਟ ਹੈ ਇਹ which is the integral of Heisenberg's equation of iota h bar vt by dt dt ht minus ht vt ਜੋ ਕਿ ਹੇਜ਼ਨਬਰਗ ਦੀ ਇਕੁਏਸ਼ਨ ਆਫ ਮੋਸ਼ਨ ਹੈ ਜੋ iota h bar vt by dt ਵਾਲੀ ਜੋ ਇੱਧਰ ਕੁਐਸਚਨ ਬ੍ਰੈਕਟ ਵਾਲੀ ਜਾਂ ਕਮਿਊਟੇਟਰ ਰੱਖਦੀ ਹੈ ਇਸਦਾ ਇਸ ਦਾ ਇਹ ਇੰਟੀਗਰਲ ਹੁੰਦੀ ਹੈ ਇਹ ਵਾਲੀ ਇਕੁਏਸ਼ਨ vt ਵਾਲੀ ਤੇ ਐਚ ਟੀ ਬੀਇੰਗ ਨਾਓ ਇਕੁਅਲ ਟੂ ਐਚ ਇੱਥੇ ਐਚ ਟੀ ਹੈ ਜੋ ਐਚ ਦੇ ਬਰਾਬਰ ਹੁੰਦਾ ਹੈ ਇਸ ਵੇਲੇ। Thus we have solutions of equations of motion in simple form ਤਾਂ ਫਿਰ ਸਾਡੇ ਕੋਲ ਇੱਥੇ ਗਤੀ ਦੀ ਇਕੁਏਸ਼ਨਾਂ ਦੇ ਹੱਲਾਂ ਦੇ ਸਰਲ ਹੱਲ ਸਾਨੂੰ ਮਿਲ ਜਾਂਦੇ ਆ ਸਰਲ ਕਿਸਮਾਂ ਹੱਲਾਂ ਦੀਆਂ ਸੋਲੂਸ਼ਨਸ ਦੀ ਗਤੀ ਦੇ ਇਕੁਏਸ਼ਨਾਂ ਦੀਆਂ। However, these solutions are not of much practical value because of the difficulty involved in evaluating the operator e raised to power minus iota h bar t minus h bar unless h is particularly simple and for practical purposes one usually has to fall back on Schrodinger's wave equation। ਤਾਂ ਫਿਰ ਵੀ ਜਿਹੜੀਆਂ ਇਹ ਸੋਲਿਊਸ਼ਨ ਨੇ ਇਹ ਜ਼ਿਆਦਾ ਪ੍ਰੈਕਟੀਕਲ ਦੇ ਨਹੀਂ ਹੁੰਦੇ ਕਿਉਂਕਿ ਜਿਹੜਾ ਆਪਰੇਟਰ ਹੈ ਰੇਜ਼ ਟੂ ਪਾਵਰ ਮਾਈਨਸ ਆਇਓਟਾ ਐਚ ਟੀ ਮਾਈਨਸ ਟੀ ਨਾਟ ਬਾਈ ਐਚ ਰਿਡਿਊਸਡ ਬਾਈ ਐਚ ਬਾਰ ਵਾਲਾ
ਇਹ ਇਸ ਦੀ ਜਿਹੜੀ ਇਸ ਦੀ ਐਵੋਲਿਊਸ਼ਨ ਨੂੰ ਸ਼ਾਮਲ ਕਰਨਾ ਕਾਫੀ ਸਮੱਸਿਆ ਵਾਲਾ ਹੁੰਦਾ ਜਦੋਂ ਤੱਕ ਜਿਹੜਾ ਐਚ ਹੈ ਇਸ ਦੇ ਵਿੱਚ ਉਹ ਖਾਸ ਤੌਰ ਤੇ ਸਰਲ ਨਾ ਹੋਵੇ ਤੇ ਫॉर ਪ੍ਰੈਕਟੀਕਲ ਪਰਪਸਸ ਤੇ ਪ੍ਰੈਕਟੀਕਲ ਮਾਮਲਿਆਂ ਦੇ ਲਈ ਮਕਸਦਾਂ ਦੇ ਲਈ ਸਾਨੂੰ ਆਮ ਤੌਰ ਤੇ ਦੁਬਾਰਾ ਸ਼੍ਰੋਡਿੰਜਰ ਦੀ ਵੇਵ ਇਕੁਏਸ਼ਨ ਵੱਲ ਜਾਣਾ ਪੈਂਦਾ। Let's consider a state of motion such that at time t naught it is an eigen state of the energy। ਤਾਂ ਆਓ ਫਿਰ ਗਤੀ ਦੀ ਐਸੀ ਅਵਸਥਾ ਤੇ ਵਿਚਾਰ ਕਰਦੇ ਹਾਂ ਜੋ ਕਿ ਟਾਈਮ ਟੀ ਨੋਟ ਦੇ ਉੱਤੇ ਅਵਸਥਾ ਹੋਵੇ। ਇਹ એનર્ਜੀ ਦੀ ਇੱਕ ਆਈਗਨ ਸਟੇਟ ਹੁੰਦੀ ਹੈ ਜਦੋਂ the cat pt not corresponding to it ਇਸ ਦੇ ਨਾਲ ਇਸ ਨੂੰ ਅਸੀਂ ਇਸ ਨਾਲ ਲਿਖਦੇ ਹਾਂ pt not cat at this time must be an eigen cat of h। ਤਾਂ ਵੇਲੇ ਜਿਹੜਾ ਇਹਦੇ ਨਾਲ ਸੰਬੰਧਿਤ pt cat pt dot cat ਇਹ ਇਹਦੇ ਨਾਲ ਸੰਬੰਧਿਤ ਹੁੰਦਾ ਇਸ ਅਵਸਥਾ ਦੇ ਨਾਲ ਤੇ ਇਟ ਮਸਟ ਬੀ ਐਨ ਆਈਗਨ ਕੈਟ ਆਫ ਇਹ ਐਚ ਤੇ ਐਚ ਦਾ ਹੈਮਲਟੋਨੀਅਨ ਦਾ ਇੱਕ ਜ਼ਰੂਰੀ ਆਈਗਨ ਕੈਟ ਹੋਣਾ ਚਾਹੀਦਾ ਹੈ। if h naught is the eigen value to which it belongs ਅਗਰ ਇਹਦੇ ਨਾਲ ਜਿਹੜੀ ਸੰਬੰਧ ਰੱਖਣ ਵਾਲੀ ਆਈਗਨ ਵੈਲਿਊ ਨੂੰ ਅਸੀਂ h ਕਹੀਏ ਤਾਂ ਫਿਰ ਜਿਹੜੀ ਇਹ ਇਕੁਏਸ਼ਨ ਹੈ pt is equal to a to power minus a h t minus t naught h bar ਜੋ ਵੀ ਹੈ ਇਹ ਸਾਰੀ ਫਿਰ ਸਾਨੂੰ ਜਿਹੜੀ ਆਈਗਨ ਵੈਲਿਊ ਹੈ ਉਹ ਇਸ ਤਰੀਕੇ ਨਾਲ ਦੇਗੀ ਜਿਵੇਂ ਅਸੀਂ ਪਹਿਲਾਂ ਜਾਣਦੇ ਹਾਂ ਕਿ pt ਜਿਹੜਾ ਕੱਟ ਹੈ ਇਹ ਸਾਨੂੰ ਫਿਰ pt ਨੋਟ ਤੋਂ ਇਸ ਤਰੀਕੇ ਨਾਲ ਮਿਲੇਗਾ ਕਿ ਇੱਥੇ h ਦੀ ਜਗ੍ਹਾ ਅਸੀਂ h ਬਾਰ ਸੌਰੀ h ਪ੍ਰਾਈਮ ਜੋ ਆਈਗਨ ਵੈਲਿਊ ਹੈ ਦੀ ਉਹ ਇੱਥੇ ਯੂਜ਼ ਕਰਾਂਗੇ h ਦੀ ਜਗ੍ਹਾ showing that pt differs from pt not only by a phase factor ਜੋ ਕਿ ਇਹ ਦਿਖਾਏਗਾ ਕਿ ਜਿਹੜੀ pt ਕੱਟ ਵਾਲੀ ਅਵਸਥਾ ਹੈ ਇਹ pt not ਕੱਟ ਵਾਲੀ ਅਵਸਥਾ ਤੋਂ ਸਿਰਫ ਇੱਕ ਫੇਜ਼ ਫੈਕਟਰ ਦੇ ਰਾਹੀਂ ਅਲੱਗ ਹੁੰਦੀ ਹੈ। Thus the state always remains in eigen state of the energy and further it does not vary with the time at all since the direction of the cat pt cat does not vary with। ਤਾਂ ਫਿਰ ਇਸ ਤਰੀਕੇ ਨਾਲ ਜਿਹੜੀ ਅਵਸਥਾ ਹੈ ਹਮੇਸ਼ਾ ਹੀ એનર્ਜੀ ਦੀ ਇੱਕ ਆਈਗਨ ਅਵਸਥਾ ਰਹਿੰਦੀ ਹੈ ਤੇ ਹੋਰ ਅੱਗੇ ਇਹ ਫਿਰ ਵੀ ਇਹ ਵਕਤ ਦੇ ਵਿੱਚ ਚੇਂਜ ਨਹੀਂ ਹੁੰਦੀ ਵਕਤ ਦੇ ਨਾਲ ਤੇ ਕਿਉਂਕਿ ਇਹਦੀ ਜਿਹੜੀ ਪੀਟੀ ਕੱਟ ਦੀ ਜੋ ਡਾਇਰੈਕਸ਼ਨ ਹੈ ਇਹ ਵਕਤ ਦੇ ਨਾਲ ਚੇਂਜ ਨਹੀਂ ਹੁੰਦੀ ਇਹ ਫੇਜ਼ ਫੈਕਟਰ ਦੇ ਨਾਲ ਹੀ ਫਰਕ ਹੁੰਦਾ ਇਸਦਾ ਤੇ ਫੇਜ਼ ਫੈਕਟਰ ਦੇ ਨਾਲ ਕੋਈ ਡਾਇਰੈਕਸ਼ਨ ਨੂੰ ਫਰਕ ਨਹੀਂ ਪੈਂਦਾ। ਸੱਚ ਸਟੇਟ ਇਜ਼ ਕਾਲਡ ਏ ਸਟੇਸ਼ਨਰੀ ਸਟੇਟ ਤਾਂ ਜੇ ਹੀ ਅਵਸਥਾ ਨੂੰ ਅਸੀਂ ਇੱਕ ਸਟੇਸ਼ਨਰੀ ਸਟੇਟ ਜਾਂ ਫਿਰ ਇੱਕ ਸਥਿਰ ਅਵਸਥਾ ਕਿਹਾ ਜਾਂਦਾ ਹੈ। The probability for any practical result of an observation on it is independent of the time when the observation is made। ਤਾਂ ਫਿਰ ਇਸ ਦੇ ਉੱਤੇ ਕੋਈ ਅਗਰ ਆਬਜ਼ਰਵੇਸ਼ਨ ਲਈ ਜਾਂਦੀ ਹੈ ਤਾਂ ਉਸਦੇ ਨਤੀਜੇ ਵਜੋਂ ਕਿਸੇ ਵੀ ਖਾਸ ਨਤੀਜੇ ਦੇ ਆਉਣ ਦੀ ਜਿਹੜੀ ਪ੍ਰੋਬੇਬਿਲਿਟੀ ਹੈ ਸੰਭਾਵਨਾ ਹੈ ਉਹ ਸਮੇਂ ਤੋਂ ਸੁਤੰਤਰ ਹੁੰਦੀ ਹੈ ਜਦੋਂ ਆਬਜ਼ਰਵੇਸ਼ਨ ਲਈ ਜਾਂਦੀ ਹੈ। From our assumption that the energy is an observable, there are sufficient stationary states for an arbitrary state to dependent on। ਤਾਂ ਫਿਰ ਸਾਡੀ ਧਾਰਨਾ ਹੈਗੀ ਹੈ ਜਿਹੜੀ ਕਿ એનર્ਜੀ ਹੈ ਇਹ ਇੱਕ ਅਬਜ਼ਰਵੇਬਲ ਹੁੰਦੀ ਹੈ ਇਸ ਧਾਰਨਾ ਤੋਂ ਕਿਸੇ ਮਨਚਾਹੀ ਅਵਸਥਾ ਦੇ ਲਈ ਜਿਹੜੀਆਂ ਸਟੇਸ਼ਨਰੀ ਅਵਸਥਾਵਾਂ ਨੇ ਉਹ ਕਾਫੀ ਹੁੰਦੀਆਂ ਨੇ ਟੂ ਵੀ ਡਿਪੈਂਡੈਂਟ ਔਨ ਦਮ ਜੋ ਇਸ ਦੇ ਉੱਤੇ ਡਿਪੈਂਡ ਕਰਦੀਆਂ એનર્ਜੀ ਦੇ ਉੱਤੇ ਡਿਪੈਂਡ ਕਰਨ ਵਾਲੀਆਂ ਜਿਹੜੀਆਂ
ਅਣਚਾਹੀਆਂ ਅਵਸਥਾਵਾਂ ਸਫੀਸ਼ੀਐਂਟ ਸਾਨੂੰ ਮਿਲ ਜਾਂਦੀਆਂ ਅਗਰ एनर्जी एक ऑब्जर्वेबल हो गई। The time dependent wave function psi of psi t representing a stationary state of energy h prime will vary with time according to the law psi of psi t equal to psi naught psi t e raised to power minus iota h prime t by h bar। ਤਾਂ ਜਿਹੜਾ ਟਾਈਮ ਡਿਪੈਂਡੈਂਟ ਵੇਵ ਫੰਕਸ਼ਨ ਸਾਈ ਆਫ ਸਾਈ ਟੀ ਹੈ ਜੋ ਕਿ ਇੱਕ ਰੁਕੀ ਹੋਈ ਅਵਸਥਾ ਨੂੰ ਤੇ ਸਟੇਸ਼ਨਰੀ ਅਵਸਥਾ ਨੂੰ ਪ੍ਰਸਤੁਤ ਕਰਦਾ ਜਿਸ ਦੀ ਜਿਹੜੀ એનર્ਜੀ ਹੈ ਉਹ ਐਚ ਬਾਰ ਹੁੰਦੀ ਹੈ ਸੌਰੀ ਐਚ ਪ੍ਰਾਈਮ ਹੁੰਦੀ ਹੈ ਇਹ ਟਾਈਮ ਦੇ ਨਾਲ ਇਸ ਨਿਯਮ ਦੇ ਅਧੀਨ ਤਬਦੀਲ ਹੋਏਗੀ ਫਿਰ ਜਿਹੜੀ ਟਾਈਮ ਡਿਪੈਂਡੈਂਟ ਵੇਵ ਫੰਕਸ਼ਨ ਹੈ ਵੇਵ ਫੰਕਸ਼ਨ ਹੈ ਇੱਥੇ ਸਾਈ ਆਫ ਸਾਈ ਟੀ ਇਜ਼ ਇਕੁਅਲ ਟੂ ਸਾਈ ਨਾਟ ਸ਼ੁਰੂਆਤੀ ਵੇਵ ਫੰਕਸ਼ਨ ਹੈ ਤੇ ਜਿਹੜਾ ਟਾਈਮ ਡਿਪੈਂਡੈਂਟ ਵੇਵ ਫੰਕਸ਼ਨ ਹੈ ਉਹ ਸਮੇਂ ਦੇ ਨਾਲ ਚੇਂਜ ਹੁੰਦਾ ਤਾਂ ਇਸ ਨੂੰ ਅਸੀਂ ਇੱਥੇ ਸਾਈ ਨਾਟ ਸਾਈ ਆਫ ਟੀ ਲਿਖਾਂਗੇ ਸਾਈ ਨਾਟ ਆਫ ਸਾਈ ਟੀ ਮਲਟੀਪਲਾਈਡ ਬਾय e ਰੇਟ ਪਾਵਰ ਮਾਈਨਸ ਇਓਟਾ h ਪ੍ਰਾਈਮ t ਬਾय h ਬਾਰ h ਪ੍ਰਾਈਮ ਇਸ ਦੀ ਆਈਗਨ ਵੈਲਿਊ ਹੈ એનર્ਜੀ ਦੀ ਹੈਮਿਲਟੋਨੀਅਨ ਦੀ ਤੇ t ਤੇ ਟਾਈਮ ਹੈ h ਬਾਰ ਰਿਡਿਊਸਡ ਕਾਂਸਟੈਂਟ ਹੈ ਐਕਸਪੋਨੈਂਸ਼ੀਅਲ ਜਿਹੜਾ ਕਾਂਸਟੈਂਟ ਹੈ ਉਹ ਹੁੰਦਾ ਇਸ ਦੇ ਨਾਲ ਇਹ ਰਿਲੇਸ਼ਨ ਬਣਦੀ ਹੈ ਐਂਡ ਸ਼੍ਰੋਡਿੰਜਰਸ ਵੇਵ ਇਕੁਏਸ਼ਨ ਇਓਟਾ h ਬਾਰ delta by delta t psi of psi t is equal to h psi of psi t cat for it reduces to h prime psi not cat is h psi not cat ਆ ਫਿਰ ਜਿਹੜੀ ਸ਼੍ਰੋਡਿੰਜਰ ਵੇਵ ਇਕੁਏਸ਼ਨ ਹੈ ਜੋ ਪਹਿਲਾਂ ਪੜ੍ਹੀ ਹੈ ਜਿਸ ਨੂੰ ਜਦੋਂ psi t ਦੇ ਉੱਤੇ ਆਪਰੇਟ ਕੀਤਾ ਜਾਂਦਾ ਹੈ ਲਗਾਇਆ ਜਾਂਦਾ ਹੈ ਤਾਂ psi h ਬਾਰ delta by delta t ਜਦੋਂ psi psi of psi t ਦੇ ਉੱਤੇ ਆਪਰੇਟ ਕਰਦੀ ਤਾਂ ਸਾਨੂੰ ਹੈਮਿਲਟਨ ਨਾਲ ਇਹ ਫੰਕਸ਼ਨ ਵੇਵ ਫੰਕਸ਼ਨ ਦਾ ਕੱਟ ਦਿੰਦੀ ਹੈ ਇਹ ਹੁਣ ਰਿਡਿਊਸ ਹੋ ਕੇ ਰਹਿ ਜਾਂਦੀ ਹੈ ਕਿ ਜਦੋਂ ਐਚ ਬਾਰ ਨਾਲ ਮਲਟੀਪਲਾਈ ਕੀਤਾ ਜਾਂਦਾ ਹੈ ਸ਼ੁਰੂਆਤੀ ਅਵਸਥਾ ਨੂੰ ਸ਼ੁਰੂਆਤੀ ਵੇਵ ਫੰਕਸ਼ਨ ਤਾਂ ਫਿਰ ਇਹ ਸ਼ੁਰੂਆਤੀ ਵੇਵ ਅਵਸਥਾ ਦੇ ਨਾਲ ਮਲਟੀਪਲਾਈ ਕੀਤਾ ਹੋਇਆ ਐਚ ਬਣ ਜਾਂਦਾ ਹੈ ਇਸ ਉਲਟਾ ਵੀ ਪੜ ਸਕਦੇ ਹਾਂ ਕਿ ਇੱਥੇ ਐਚ ਜਦੋਂ ਇੱਧਰ ਆਪਰੇਟ ਕਰਦਾ ਤਾਂ ਸਾਨੂੰ ਐਚ ਨੋਟ ਐਚ ਪ੍ਰਾਈਮ ਆਈਗਨ ਵੈਲਿਊ ਦਿੰਦਾ ਤੇ ਸੇਮ ਜਿਹੜਾ ਕੱਟ ਹੈ ਉਹ ਸਾਨੂੰ ਵਾਪਸ ਮਿਲਦਾ this equation h prime h naught cat is equal to h psi naught cat merely asserts that the state represented by psi naught is an eigenstate of h ਤਾਂ ਜਿਹੜੀ ਇਹ ਇਕੁਏਸ਼ਨ ਹੈ ਇਹ ਸਿਰਫ ਇਹ ਦੱਸਦੀ ਹੈ ਕਿ ਜਿਹੜੀ ਅਵਸਥਾ psi naught ਨਾਲ ਰਿਪਰੈਜ਼ੈਂਟ ਹੋਣ ਵਾਲੀ ਜਿਹੜੀ ਅਵਸਥਾ ਹੈ ਆਈਗਨ ਸਟੇਟ ਐਚ ਦੀ ਇੱਕ ਆਈਗਨ ਸਟੇਟ ਹੁੰਦੀ ਇੱਥੇ ਐਚ ਦੀ ਆਈਗਨ ਸਟੇਟ ਹੈ ਜਿਹੜੀ ਇਹ ਸਾਈ ਨਾਟ ਹੈ ਇੱਥੇ ਇਹ ਇਕੁਏਸ਼ਨ ਸਾਨੂੰ ਦੱਸਦੀ ਹੈ ਇੱਥੇ ਐਚ ਨਾਟ ਸੌਰੀ ਐਚ ਪ੍ਰਾਈਮ ਆਈਗਨ ਵੈਲਿਊ ਹੈ ਤੇ ਇੱਥੇ ਸਾਈ ਨਾਟ ਹੈ ਜੋ ਇਹ ਇੱਕ ਆਈਗਨ ਸਟੇਟ ਹੈ ਐਚ ਦੀ ਐਚ ਇੱਕ ਆਪਰੇਟਰ ਹੈ ਹੈਮਿਲਟੋਨੀਅਨ we call a function psi naught satisfying h prime psi naught cat is equal to h psi naught cat an eigenfunction of h belonging to the eigenvalue h prime ਅਸੀਂ ਫਿਰ ਜਿਹੜਾ psi naught function ਹੈ ਇਸ ਨੂੰ ਇਸ ਇਕੁਏਸ਼ਨ ਨੂੰ ਸੈਟੀਸਫਾਈ ਕਰਦਾ ਕਹਿ ਸਕਦੇ ਹਾਂ ਜਿਸ ਦੇ ਨਾਲ ਜਿਹੜਾ ਇਹ h ਦਾ ਇੱਕ ਆਈਗਨ ਫੰਕਸ਼ਨ ਹੁੰਦਾ ਜੋ ਕਿ ਆਈਗਨ ਵੈਲਿਊ h ਪ੍ਰਾਈਮ ਦੇ ਨਾਲ ਸੰਬੰਧਿਤ ਹੁੰਦਾ In the Heisenberg picture, the stationary states correspond to fixed eigenvectors of the energy.
ਹੇਜ਼ਨਬਰਗ ਤਸਵੀਰ ਦੇ ਵਿੱਚ ਜਿਹੜੀਆਂ ਸਟੇਸ਼ਨਰੀ ਅਵਸਥਾਵਾਂ ਨੇ, ਰੁਕੀਆਂ ਹੋਈਆਂ ਅਵਸਥਾਵਾਂ ਨੇ, ਇਹ ਐਨਰਜੀ ਦੇ ਆਈਗਨ ਵੈਕਟਰਾਂ, ਐਨਰਜੀ ਦੇ ਫਿਕਸਡ ਇੱਕ ਜਿਹੜੇ ਸਥਿਰ ਆਈਗਨ ਵੈਕਟਰ ਨੇ ਉਹਨਾਂ ਦੇ ਨਾਲ ਸੰਬੰਧ ਰੱਖਣ ਵਾਲੀਆਂ ਹੁੰਦੀਆਂ। We can set up a representation in which all the basic vectors are eigenvectors of the energy correspond to stationary states in the Heisenberg picture. ਅਸੀਂ એનર્ਜੀ ਦੇ ਜਿਹੜੇ ਅਸੀਂ ਇਹ ਰਿਪਰੈਜ਼ੈਂਟੇਸ਼ਨ ਸੈੱਟ ਕਰ ਸਕਦੇ ਹਾਂ ਜਿਨ੍ਹਾਂ ਦੇ ਵਿੱਚ ਜਿਹੜੇ ਬੇਸਿਕ ਵੈਕਟਰ ਨੇ ਉਹ એનર્ਜੀ ਦੇ ਆਈਗਨ ਵੈਕਟਰ ਹੁੰਦੇ ਹਨ ਤੇ એનર્ਜੀ ਦੇ ਆਈਗਨ ਵੈਕਟਰ ਹੋਣ ਤੇ ਇਸ ਤਰ੍ਹਾਂ ਨਾਲ ਜਿਹੜੀਆਂ ਤੇ ਇਹ ਸਟੇਸ਼ਨਰੀ ਹੇਜ਼ਨਬਰਗ ਤਸਵੀਰ ਦੇ ਵਿੱਚ ਸਟੇਸ਼ਨਰੀ ਅਵਸਥਾ ਦੇ ਨਾਲ ਸੰਬੰਧ ਰੱਖਦੇ ਹਨ। ਇਹ ਅਸੀਂ ਰਿਪਰੈਜ਼ੈਂਟੇਸ਼ਨ ਸੈੱਟ ਕਰ ਸਕਦੇ ਹਾਂ। We call such a representation a Heisenberg representation। ਇਹੀ ਹੇਜ਼ਨਬਰਗ ਦੀ ਪ੍ਰਸਤੁਤੀ ਦੀ ਕਹਿ ਸਕਦੇ ਹਾਂ। The first form of quantum mechanics covered by Heisenberg in 1925 was in terms of representation। 1925 ਦੇ ਵਿੱਚ ਹੇਜ਼ਨਬਰਗ ਦੁਆਰਾ ਖੋਜੀ ਗਈ ਕੁਆਂਟਮ ਮਕੈਨਿਕਸ ਦੀ ਜਿਹੜੀ ਪਹਿਲੀ ਫਾਰਮ ਸੀ, ਪਹਿਲੀ ਕਿਸਮ ਸੀ ਉਹ ਇਸ ਕਿਸਮ ਦੀ ਪ੍ਰਸਤੁਤ ਭਾਸ਼ਾ ਦੇ ਵਿੱਚ ਇਸ ਤਰ੍ਹਾਂ ਦੀ ਰਿਪਰੈਜ਼ੈਂਟੇਸ਼ਨ ਦੇ ਨਿਯਮਾਂ ਦੇ ਵਿੱਚ ਸੀ। The energy is diagonal in the representation ਦੇ ਵਿੱਚ ਜਿਹੜੀ ਚਾਹੇ diagonal ਹੁੰਦੀ ਹੈ and other diagonal dynamical variable must compute with the energy and is therefore a constant of the motion। ਤੇ ਜਿਹੜੇ ਬਾਕੀ diagonal dynamical variable ਹੁੰਦੇ ਨੇ ਇਹ એનર્ਜੀ ਦੇ ਨਾਲ ਕੰਪਿਊਟੇਸ਼ਨ ਰੱਖਣ ਵਾਲੇ ਹੁੰਦੇ ਹਨ ਤੇ ਇਸ ਤਰ੍ਹਾਂ ਨਾਲ ਇਹ ਗਤੀ ਦੀ ਇੱਕ ਸਥਿਰ ਮਾਤਰਾ ਹੁੰਦੇ ਹਨ, ਕਾਂਸਟੈਂਟ ਹੁੰਦੇ ਹਨ। And problem of setting up a Heisenberg representation thus reduces to the problem of finding a set of computer variables, each of which is a constant of the motion and then making these observables diagonal। ਤਾਂ ਫਿਰ ਹੇਜ਼ਨਬਰਗ ਦੀ ਰਿਪਰੈਜ਼ੈਂਟੇਸ਼ਨ ਨੂੰ ਸੈੱਟ ਕਰਨ ਦੇ ਲਈ ਜਿਹੜੀ ਸਮੱਸਿਆ ਹੈ ਇਹ ਫਿਰ ਘਟ ਕੇ ਇੱਕ ਕਮਿਊਟੇਟਿੰਗ ਅਬਜ਼ਰਵੇਬਲਾਂ ਦਾ ਅਜਿਹਾ ਪੂਰਾ ਸੈੱਟ ਖੋਜਣ ਦੇ ਤੱਕ ਦੀ ਸਮੱਸਿਆ ਤੱਕ ਘਟ ਰਹਿ ਜਾਂਦੀ ਹੈ ਇਸ ਦੀ ਸਮੱਸਿਆ ਇਹ ਜਿਹੜੀ ਹੇਜ਼ਨਬਰਗ ਪ੍ਰਸਤੁਤੀ ਨੂੰ ਸੈੱਟ ਕਰਨ ਦੀ ਜੋ ਪ੍ਰੋਬਲਮ ਹੈ ਇਹ ਘਟ ਕੇ ਇੱਕ ਸਿਰਫ ਕਮਿਊਟੇਟਿੰਗ ਅਬਜ਼ਰਵੇਬਲਾਂ ਦੇ ਸੈੱਟ ਨੂੰ ਖੋਜਣ ਦੀ ਸਮੱਸਿਆ ਤੱਕ ਸੀਮਤ ਹੋ ਜਾਂਦੀ ਹੈ। ਈਚ ਆਫ ਵਿੱਚ ਜਿਹੜੇ ਅਬਜ਼ਰਵੇਬਲ ਨੇ ਇਹਨਾਂ ਵਿੱਚੋਂ ਜਿਹੜੇ ਹਰੇਕ ਅਬਜ਼ਰਵੇਬਲ ਹੈ ਉਹ ਗਤੀ ਦਾ ਇੱਕ ਕਾਂਸਟੈਂਟ ਹੁੰਦਾ, ਗਤੀ ਦਾ ਇੱਕ ਸਥਿਰ ਅੰਕ ਹੁੰਦਾ ਐਂਡ ਦੈਨ ਮੇਕਿੰਗ ਥੀਸ ਅਬਜ਼ਰਵੇਬਲਸ ਡਾਇਗਨਲ ਤੇ ਫਿਰ ਇਹਨਾਂ ਅਬਜ਼ਰਵੇਬਲਾਂ ਨੂੰ ਡਾਇਗਨਲ ਬਣਾਉਣਾ। The energy must be a function of these observables from theorem 2 of chapter 19। ਫਿਰ ਜਿਹੜੀ ਊਰਜਾ ਹੈ ਇਹ ਇਹਨਾਂ ਅਬਜ਼ਰਵੇਬਲਾਂ ਦੀ ਇਹਨਾਂ ਦੇ ਇੱਕ ਫੰਕਸ਼ਨ ਦੇ ਤੌਰ ਤੇ ਹੋਣੀ ਚਾਹੀਦੀ ਹੈ ਜੋ ਕਿ 3ਵੇਂ ਚੈਪਟਰ ਦੀ ਥਿਊਰਮ 2 ਤੋਂ ਅਸੀਂ ਇਹ ਨਤੀਜਾ ਕੱਢ ਸਕਦੇ ਹਾਂ। It is sometimes convenient to take the energy itself as one of them। ਤਾਂ ਫਿਰ ਸਾਡੇ ਲਈ ਇਹ ਆਸਾਨ ਹੁੰਦਾ ਹੈ ਕਿ એનર્ਜੀ ਨੂੰ ਇਹਨਾਂ ਵਿੱਚੋਂ ਇੱਕ ਦੇ ਤੌਰ ਤੇ ਲੈ ਲਈਏ। Let us alpha denote the complete set of commutative variables in a Heisenberg representation so that the basic vectors are written alpha prime para vector and alpha double prime set vector। ਮੰਨ ਲਓ ਜਿਹੜਾ ਇੱਕ alpha ਹੈ ਇਹ
ਹੇਜ਼ਨਬਰਗ ਦੀ ਪ੍ਰਸਤੁਤੀ ਦੇ ਵਿੱਚ ਕੰਪਿਊਟਿੰਗ ਅਬਜ਼ਰਵੇਬਲਾਂ ਦੇ ਇੱਕ ਪੂਰੇ ਸੈੱਟ ਨੂੰ ਦਰਸਾਉਂਦਾ ਹੈ। ਮੰਨ ਲਓ ਜਿਹੜਾ ਐਲਫਾ ਹੈ, ਤਾਂ ਜੋ ਜਿਹੜੇ ਬੇਸਿਕ ਵੈਕਟਰ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਲਿਖਿਆ ਜਾ ਸਕੇ। ਐਲਫਾ ਪ੍ਰਾਈਮ ਰਾ ਵੈਕਟਰ ਦੇ ਰੂਪ ਦੇ ਵਿੱਚ ਲਿਖਿਆ ਜਾ ਸਕੇ, ਜਾਂ ਫਿਰ ਐਲਫਾ ਡਬਲ ਪ੍ਰਾਈਮ ਕੈਟ ਵੈਕਟਰ ਦੇ ਰੂਪ ਦੇ ਵਿੱਚ ਲਿਖਿਆ ਜਾ ਸਕੇ। ਜਿਹੜੇ ਬੇਸਿਕ ਵੈਕਟਰ ਨੇ ਅਲੱਗ-ਅਲੱਗ ਲਿਖਿਆ ਗਿਆ, ਇਹਨਾਂ ਨੂੰ ਪ੍ਰਾਈਮ ਕੀਤਾ ਗਿਆ ਇਹਦੇ ਲਈ, ਤੇ ਡਬਲ ਪ੍ਰਾਈਮ ਯੂਜ਼ ਕੀਤਾ ਗਿਆ। ਇਸਦਾ ਪ੍ਰਾਈਮ ਦਾ ਮਤਲਬ ਹੈ 1 2 3, ਤੇ ਉਹ ਜਿੰਨੇ ਵੀ ਉਸਦੇ ਅਬਜ਼ਰਵੇਬਲ ਨੇ ਹੇਜ਼ਨਬਰਗ ਰਿਪਰੈਜ਼ੈਂਟੇਸ਼ਨ ਦੇ, ਉਹਨਾਂ ਦਾ ਜਿਹੜਾ ਪੂਰਾ ਸੈੱਟ ਹੈ ਉਸਦੇ ਨਾਲ ਆਇਆ ਜਾ ਸਕਦਾ ਪ੍ਰਾਈਮ ਲਗਾ ਕੇ। The energy is a function of these observables alpha, say h is equal to h of alpha। ਤਾਂ ਫਿਰ ਜਿਹੜੀ એનર્ਜੀ ਹੈ h ਹੈ ਜੋ ਇਹ ਇਹਨਾਂ ਅਬਜ਼ਰਵੇਬਲਾਂ ਦਾ ਇੱਕ ਫੰਕਸ਼ਨ ਹੋਏਗੀ, ਜਿਵੇਂ h of alpha, h of these observables, ਜਿਹੜਾ ਅਬਜ਼ਰਵੇਬਲਾਂ ਦਾ ਫੰਕਸ਼ਨ h ਹੈ ਉਹ એનર્ਜੀ ਇਸ ਤਰੀਕੇ ਨਾਲ ਅਸੀਂ ਲਿਖਾਂਗੇ ਉਸਨੂੰ h is equal to h of alpha। ਤੇ ਹੁਣ ਇਹ ਇਕੁਏਸ਼ਨ ਅਸੀਂ ਜਿਹੜੀ ਪਹਿਲਾਂ ਲਿਖੀ ਸੀ, vt is equal to e raised to power plus iota h t minus t naught by h bar v multiplied by e raised to power minus iota h t minus naught by h bar, ਜੋ ਅਸੀਂ v is equal to t ਇਨਵਰਸ ਤੇ v ਦੇ ਵਿੱਚ ਜੋ ਲਿਖ ਕੇ ਜਿਵੇਂ ਪਹਿਲਾਂ ਪੜਿਆ, ਸਾਨੂੰ ਇਹ ਅੱਗੇ ਪ੍ਰਾਪਤ ਹੁੰਦਾ। ਤੇ ਜੋ ਇਹ ਇਕੁਏਸ਼ਨ ਹੈ ਇਸਦਾ ਐਲਫਾ ਪ੍ਰਾਈਮ ਵੈਕਟਰ ਤੇ ਐਲਫਾ ਡਬਲ ਪ੍ਰਾਈਮ ਕੈਟ ਵੈਕਟਰ ਦੇ ਦਰਮਿਆਨ ਅਗਰ ਅਸੀਂ VT ਨੂੰ ਸੈੱਟ ਵਿੱਚ ਕਰੀਏ ਤਾਂ ਸਾਨੂੰ ਇਹ ਮਿਲੇਗਾ। ਇੱਥੇ ਅਸੀਂ VT ਦੀ ਜਗ੍ਹਾ ਇਹ ਉੱਪਰ ਵਾਲੀ ਇਕੁਏਸ਼ਨ ਹੈ ਇਹ ਸਾਰੀ ਲਿਖਦੇ ਹਾਂ, ਤੇ ਅੱਗੇ ਅਸੀਂ ਹੋਰ ਸੋਲਵ ਕਰਦੇ ਹਾਂ ਤਾਂ ਇੱਥੇ ਅਸੀਂ ਦੇ ਵਿੱਚ ਜੋ H ਹੈ ਇਸ ਨੂੰ H ਦੇ ਨਾਲ ਡਬਲ ਪ੍ਰਾਈਮ ਡਬਲ ਪ੍ਰਾਈਮ ਦੇ ਨਾਲ ਮਾਈਨਸ ਕਰਕੇ ਇੱਥੇ ਇਕੱਠਾ ਲਿਖ ਸਕਦੇ ਹਾਂ, ਤੇ ਟੀ ਨੋਟ ਨੂੰ ਇੱਥੇ ਇਕੱਠਾ ਲਿਖ ਸਕਦੇ ਹਾਂ। ਤੇ ਤੇ ਬਾਅਦ ਜਿਹੜਾ ਐਲਫਾ ਨੋਟ ਹੈ ਇਹ ਇੱਧਰ ਰਾਈਟ ਸਾਈਡ ਇਸ ਦੇ ਨਾਲ ਬੀ ਤੇ ਐਲਫਾ ਡਬਲ ਪ੍ਰਾਈਮ ਕੈਟ ਵੈਕਟਰ ਦੇ ਨਾਲ ਇਸ ਨੂੰ ਇੱਧਰ ਇਕੱਠਾ ਲਿਖ ਸਕਦੇ ਹਾਂ। ਤੇ ਇੱਥੇ ਅਸੀਂ ਸਿਰਫ ਇਸ ਦੀਆਂ ਆਈਗਨ ਵੈਲਿਊਜ਼ ਲਿਖ ਲਈਆਂ ਨੇ ਐਚ ਦੀਆਂ, ਤੇ ਇੱਕ ਐਚ ਵਾਲੀ ਪਹਿਲਾਂ ਲਿਖਤੀ ਹੈ, ਐਚ ਪ੍ਰਾਈਮ ਵਾਲੀ, ਤੇ ਐਚ ਡਬਲ ਪ੍ਰਾਈਮ ਵਾਲੀ ਬਾਅਦ ਵਿੱਚ। ਤੇ ਫਿਰ h prime is equal to h of alpha prime, ਤੇ h double prime is equal to h of alpha double prime। ਤੇ ਜਿਹੜਾ h prime ਹੈ ਇਹ alpha prime ਦਾ ਫੰਕਸ਼ਨ ਹੈ, ਤੇ h double prime alpha double prime ਦਾ ਫੰਕਸ਼ਨ ਹੈ। The factor alpha prime cat bra v alpha double prime cat on the right hand side are is independent of t, being an element of the matrix representing the fixed linear operator v। ਤਾਂ ਸੱਜੇ ਪਾਸੇ ਦੇ ਉੱਤੇ ਜੋ ਇਕੁਏਸ਼ਨ ਦੇ ਇਹ ਟਰਮ ਹੈ ਜੋ ਐਲਫਾ ਪ੍ਰਾਈਮ ਤੇ ਐਲਫਾ ਡਬਲ ਪ੍ਰਾਈਮ ਦੇ ਵਿੱਚ ਐਂਡ ਵਿੱਚ ਕੀਤਾ ਗਿਆ, ਇਹ ਫੈਕਟਰ ਹੈ ਜੋ ਇਹ ਹਿੱਸਾ ਜੋ ਇਹ ਟੀ ਤੋਂ ਇੰਡੀਪੈਂਡੈਂਟ ਹੈ। ਬੀਇੰਗ ਐਨ ਐਲੀਮੈਂਟ ਆਫ ਦਾ ਮੈਟ੍ਰਿਕਸ, ਜੋ ਕਿ ਐਲੀਮੈਂਟ ਮੈਟ੍ਰਿਕਸ ਦਾ ਇੱਕ ਐਲੀਮੈਂਟ ਹੈ, ਜੋ ਕਿ ਫਿਕਸਡ ਲੀਨੀਅਰ ਆਪਰੇਟਰ V ਨੂੰ ਦਰਸਾਉਂਦਾ, ਤੇ V ਨੂੰ ਦਰਸਾਉਣ ਵਾਲੇ ਐਲੀਮੈਂਟ ਨੇ ਇਸ ਮੈਟ੍ਰਿਕਸ ਦੇ। This formula shows how the Heisenberg matrix elements of any Heisenberg dynamical variables vary with time, and it works VT satisfies the and it makes VT satisfy the equation of delta h bar dvt dvt by dt is equal to V HTV as is easily verified। ਤਾਂ ਇਹ ਜਿਹੜਾ ਫਾਰਮੂਲਾ ਉੱਪਰ ਲਿਖਿਆ ਗਿਆ ਇਹ ਦਿਖਾਉਂਦਾ ਹੈ ਕਿ ਕਿਵੇਂ ਹੇਜ਼ਨਬਰਗ ਦੇ ਜਿਹੜੇ ਮੈਟ੍ਰਿਕਸ ਨੇ ਮੈਟ੍ਰਿਕਸ ਦੇ ਐਲੀਮੈਂਟ ਨੇ ਜੋ
ਇਹ ਵਾਲੇ ਮੈਟ੍ਰਿਕਸ ਦੇ ਐਲੀਮੈਂਟ ਨੇ ਅਲਫਾ ਤੇ ਅਲਫਾ ਪ੍ਰਾਈਮ ਵਾਲੇ, ਇਹ ਕਿਸੇ ਹੇਜ਼ਨਬਰਗ ਡਾਇਨਾਮਿਕਲ ਵੇਰੀਏਬਲ ਦੇ ਜੋ ਮੈਟ੍ਰਿਕਸ ਐਲੀਮੈਂਟਸ ਇਹ ਟਾਈਮ ਦੇ ਨਾਲ ਕਿਵੇਂ ਚੇਂਜ ਹੁੰਦੇ ਆ, ਤੇ ਇਹ VT ਨੂੰ ਇਸ ਇਕੁਏਸ਼ਨ ਦੇ ਵਿੱਚ ਇਸ ਇਕੁਏਸ਼ਨ ਨੂੰ ਸੈਟੀਸਫਾਈ ਕਰਨ ਦੇ ਕਾਬਿਲ ਬਣਾ ਦਿੰਦਾ, ਜਿਹਦੇ ਵਿੱਚ VT ਇੱਥੇ VT ਡਿਫਰੈਂਸ਼ੀਏਸ਼ਨ ਕੀਤੀ ਜਾਂਦੀ ਹੈ ਕਿ ਇਸ ਦੀ ਅਗਰ ਡਿਫਰੈਂਸ਼ੀਏਸ਼ਨ ਕਰੀਏ VT ਤਾਂ ਇਹ VT/HT ਦੇ ਨਾਲ ਕੰਪਿਊਟਰ ਉਸ ਦੇ ਬਰਾਬਰ ਹੋ ਜਾਂਦੀ ਹੈ, VT ਤੇ HT ਦੇ ਕੰਪਿਊਟਰ ਦੇ ਬਰਾਬਰ, ਇਹ ਆਸਾਨੀ ਨਾਲ ਸਾਬਤ ਹੋ ਜਾਂਦਾ ਹੈ। The variation given by at alpha prime bra VT alpha double prime is equal to H prime minus H double prime T naught by H bar and multiplied by alpha prime and alpha double prime ਦਾ inner ਦੇ ਵਿੱਚ V ਜਾਂ V ਦੀ ਐਕਸਪੈਕਟੇਸ਼ਨ ਵੈਲਿਊ ਵੀ ਇਸ ਨੂੰ ਕਿਹਾ ਜਾਂਦਾ। ਇਹ ਜਿਹੜੀ ਵੇਰੀਏਸ਼ਨ ਹੈ ਇਸ ਇਕੁਏਸ਼ਨ ਆਈ ਜੋ ਦਿੱਤੀ ਜਾਂਦੀ ਹੈ, ਇਹ ਸਿੰਪਲੀ ਪੀਰੀਓਡਿਕ ਵਿਦ ਫ੍ਰੀਕੁਐਂਸੀ H bar minus sorry H prime minus H prime ਦੀ ਮੋਡ ਵੈਲਿਊ ਹੈ ਡਿਵਾਈਡ ਬਾय 2 pi H bar is equal to H minus H bar by H। ਤਾਂ ਇਹ ਜਿਹੜੀ ਵੇਰੀਏਸ਼ਨ ਹੈ ਇਹ ਸਰਲ ਤੌਰ ਤੇ ਪੀਰੀਓਡਿਕ ਹੁੰਦੀ ਹੈ ਤੇ ਇਸ ਦੀ ਫ੍ਰੀਕੁਐਂਸੀ ਇਸ ਦੇ ਬਰਾਬਰ ਹੁੰਦੀ ਹੈ e ਰੇਜ਼ ਟੂ ਪਾਵਰ ਜੋ ਇੱਥੇ H minus H bar ਲਿਖਿਆ ਗਿਆ ਇਸ ਦੇ ਨਾਲ 2 pi ਵੀ ਅਸੀਂ ਲਗਾ ਸਕਦੇ ਹਾਂ ਤੇ 2 pi H bar ਇਸ ਦੇ ਡਿਵਾਈਡ ਕਰਕੇ यानी कि इसकी आइगन वैल्यू है जो डिफरेंस ने जो वैल्यूज ਦੇ ਉਹਨਾਂ ਦੇ ਨਾਲ ਅਸੀਂ 2 ਪਾਈ h ਬਾਰ ਦੀ ਡਿਵੀਜ਼ਨ ਕਰੀਏ ਤਾਂ ਸਾਨੂੰ ਕੀ ਹੈ ਤੇ 2 ਪਾਈ h ਬਾਰ ਦੀ ਜਗ੍ਹਾ ਅਸੀਂ ਸਿੰਪਲੀ h ਲਿਖ ਸਕਦੇ ਹਾਂ ਕਿ h ਤੇ 2 ਪਾਈ h ਤੇ h ਬਾਰ ਤੇ h ਦੇ ਵਿੱਚ h ਪੂਰਾ ਪਲੈਂਕ ਕਾਂਸਟੈਂਟ ਹੈ, h ਬਾਰ ਰਿਡਿਊਸਡ ਪਲੈਂਕ ਕਾਂਸਟੈਂਟ ਹੈ ਜੋ ਕਿ h ਡਿਵਾਈਡ ਬਾਈ 2 ਪਾਈ ਹੁੰਦਾ ਤੇ 2 ਪਾਈ ਦੇ ਨਾਲ ਮਲਟੀਪਲਾਈ ਕਰਕੇ ਇਸ ਨੂੰ h ਬਣ ਜਾਂਦਾ ਤੇ ਇਸ ਫ੍ਰੀਕੁਐਂਸੀ ਦੇ ਨਾਲ ਸਰਲ ਤੌਰ ਤੇ ਪੀਰੀਓਡਿਕ ਹੁੰਦੀ ਹੈ, ਵਾਰ-ਵਾਰ ਵਾਈਬ੍ਰੇਟ ਕਰਦੀ ਹੈ ਜਿਹੜੀ ਇਹ ਇਕੁਏਸ਼ਨ ਹੈ। Depending only on the energy difference of the two stationary states to which the matrix element refers। ਇਹ ਸਿਰਫ ਮੈਟ੍ਰਿਕਸ ਐਲੀਮੈਂਟਾਂ ਦੇ ਦੁਆਰਾ ਦੱਸੀ ਜਾਣ ਵਾਲੀਆਂ ਜਿਹੜੀਆਂ ਦੋਵੇਂ ਸਟੇਸ਼ਨਰੀ ਅਵਸਥਾਵਾਂ ਨੇ ਉਹਨਾਂ ਦੀ ਊਰਜਾ ਦੇ ਵਿੱਚ ਜਿੰਨਾ ਅੰਤਰ ਹੁੰਦਾ H ਪ੍ਰਾਈਮ ਮਾਈਨਸ H ਬਾਰ ਇਹ ਸਿਰਫ ਇਸ ਦੇ ਉੱਤੇ ਡਿਪੈਂਡ ਕਰਦੀ ਹੈ। ਦੇਖ ਸਕਦੇ ਹਾਂ ਕਿ ਹੋਰ ਕਿਸੇ ਚੀਜ਼ ਤੇ ਡਿਪੈਂਡ ਨਹੀਂ ਕਰਦੀ ਹੈ, ਸਿਰਫ ਕਿਸੇ ਦੋਵੇਂ એનર્ਜੀ ਦੇ ਜੋ ਡਿਫਰੈਂਸ ਨੇ ਦੇ ਵਿੱਚ ਦੋਵੇਂ ਆਈਗਨ ਵੈਲਿਊਜ਼ ਦੇ ਵਿੱਚ ਉਹੀ ਡਿਫਰੈਂਸ ਹੈ ਜੋ ਉਹੀ ਇਹਨਾਂ ਦੀ ਫ੍ਰੀਕੁਐਂਸੀ ਨੂੰ ਨਿਰਧਾਰਿਤ ਕਰ ਦਿੰਦਾ। This result is closely connected with the combination law of spectroscopy and Bohr's free, according to which H prime minus H double prime by 2 pi H bar is equal to H prime minus H double prime by H is the frequency of the electromagnetic radiation emitted or absorbed when the system makes a transition under the influence of radiation between the stationary states alpha prime and alpha double prime, the eigenvalues of H being Bohr's। ਤਾਂ ਫਿਰ ਜਿਹੜਾ ਇਹ ਨਤੀਜਾ ਹੈ ਇਹ ਫ੍ਰੀਕੁਐਂਸੀ ਵਾਲਾ ਇਹ ਬਹੁਤ ਨਜ਼ਦੀਕੀ ਦੇ ਤੌਰ ਦੇ ਉੱਤੇ ਸਪੈਕਟਰੋਸਕੋਪੀ ਅਤੇ ਬੋਹਰ ਦੀ ਫ੍ਰੀਕੁਐਂਸੀ ਕੰਡੀਸ਼ਨ ਵਾਲੇ ਜਿਹੜੇ ਕੰਬੀਨੇਸ਼ਨ ਲਾ ਨੇ ਸਪੈਕਟਰੋਸਕੋਪੀ ਦਾ ਜੋ ਕੰਬੀਨੇਸ਼ਨ ਲਾ ਹੈ ਉਸਦੇ ਨਾਲ ਬਹੁਤ ਨਜ਼ਦੀਕੀ ਤੌਰ ਤੇ ਨਤੀਜਾ ਜੁੜਿਆ ਹੁੰਦਾ, ਜਿਸ ਦੇ ਮੁਤਾਬਕ ਜਿਹੜੀ ਇਹ ਫ੍ਰੀਕੁਐਂਸੀ ਵਾਲੀ ਇਕੁਏਸ਼ਨ ਹੈ ਇਹ ਜੋ ਫ੍ਰੀਕੁਐਂਸੀ ਹੈ ਇਹ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਜੋ ਇਮਿਟ ਕੀਤੀ ਜਾਂਦੀ ਹੈ ਬਾਹਰ ਕੱਢੀ ਜਾਂਦੀ ਹੈ ਰੇਡੀਏਸ਼ਨ ਜੋ ਜਾਂ ਫਿਰ ਅਬਜ਼ਰਬ ਕੀਤੀ ਜਾਂਦੀ ਹੈ ਸੋਖ ਲਈ ਜਾਂਦੀ ਹੈ ਉਸਦੀ ਫ੍ਰੀਕੁਐਂਸੀ ਹੁੰਦੀ ਹੈ। ਫਿਰ ਇਹ ਜਦੋਂ ਜਿਹੜਾ ਸਿਸਟਮ ਹੁੰਦਾ ਉਹ
ਸਟੇਸ਼ਨਰੀ ਅਵਸਥਾਵਾਂ ਐਲਫਾ ਪ੍ਰਾਈਮ ਤੇ ਐਲਫਾ ਡਬਲ ਪ੍ਰਾਈਮ ਜੋ ਅਵਸਥਾਵਾਂ ਨੇ ਦੋ, ਉਹਨਾਂ ਦੇ ਦਰਮਿਆਨ ਰੇਡੀਏਸ਼ਨ ਦੇ ਪ੍ਰਭਾਵ ਦੇ ਅਧੀਨ ਟ੍ਰਾਂਜੀਸ਼ਨ ਕਰਦਾ, ਇੱਕ ਤਬਦੀਲੀ ਕਰਦਾ ਜਦੋਂ, ਤਾਂ ਫਿਰ ਉਸਦੀ ਜਿਹੜੀ ਫ੍ਰੀਕੁਐਂਸੀ ਹੈ ਤਬਦੀਲੀ ਕਰਨ ਦੀ, ਤੇ ਉਹ ਇਸ ਕੁਐਸਚਨ ਦੇ ਨਾਲ ਸਾਨੂੰ ਮਿਲਦੀ ਹੈ, ਜੋ ਸਟੇਸ਼ਨਰੀ ਅਵਸਥਾਵਾਂ ਦੀ એનર્ਜੀ ਦੇ ਗੁਣਾਂਕ ਦੇ ਰੂਪ ਦੇ ਵਿੱਚ ਹੀ, એનર્ਜੀਆਂ ਦੇ ਡਿਫਰੈਂਸ ਦੇ ਰੂਪ ਦੇ ਵਿੱਚ ਹੁੰਦੀ ਹੈ। ਤੇ ਆਈਗਨ ਵੈਲਿਊ ਜਿਹੜੀਆਂ ਐਚ ਦੀਆਂ, ਇਹ ਬੋਹਰ ਦੇ એનર્ਜੀ ਲੈਵਲ ਦੇ ਹਨ, ਆਈਗਨ ਵੈਲਿਊਜ਼ ਨੇ ਐਚ ਪ੍ਰਾਈਮ ਤੇ ਐਚ ਡਬਲ ਪ੍ਰਾਈਮ, ਇਹ ਬੋਹਰ ਦੇ એનર્ਜੀ ਲੈਵਲ ਕਹੇ ਜਾਂਦੇ ਹਨ। These matters will be dealt with chapter 45। ਤਾਂ ਫਿਰ ਇਹਨਾਂ ਮਸਲਿਆਂ ਨੂੰ ਅੱਗੇ 45ਵੇਂ ਚੈਪਟਰ ਦੇ ਵਿੱਚ ਅਸੀਂ ਦੁਬਾਰਾ ਵਾਸਤਾ ਪਾਵਾਂਗੇ। ਇਹਦੇ ਨਾਲ ਇਹ ਚੈਪਟਰ ਖਤਮ ਹੁੰਦਾ ਤੇ ਅੱਗੇ ਅਸੀਂ ਪੜਾਂਗੇ ਤੋਂ ਬਾਅਦ 5.30 ਵਾਲਾ ਚੈਪਟਰ ਸੁਤੰਤਰ ਕਣ, ਫ੍ਰੀ ਪਾਰਟੀਕਲ। ਵੀਡੀਓ ਦੇਖਣ ਲਈ ਧੰਨਵਾਦ।